सरोजी मैं जन तेरा, मैं जन तेरा मुन सरोजी मैं जन तेरा, मैं जन तेरा तेरा, मैं जन तेरा मुन सरोजी मैं जन तेरा, मैं जन तेरा मुन सरोजी मैं जन तेरा, मैं जन तेरा बिसारोजी मैं जन तेरा, मैं जन तेरा रब मोहिना बिसारोजी मैं जन तेरा, मैं जन तेरा ना विसारो जी मैं जन तेरा, मैं जन तेरा प्रभु कोई ना विसारो जी मैं जन तेरा, मैं जन तेरा मुनु तन प्रभु मुनु तन मुनु तन मुनु तन सोच दिन राती मेरा कर्म कुटल का जन्म कुपाती राम गुसैया जी के जीवना मोहन बटारो मैं जन तेरा
ਪ੍ਰਭ ਮੂਲ ਬਟਾਰੋ ਜੀ ਮੈਂ ਜਨ ਤੇਰਾ ਮੈਂ ਜਨ ਤੇਰਾ ਮੂਲ ਬਟਾਰੋ ਜੀ ਮੈਂ ਜਨ ਤੇਰਾ ਜੀ ਮੈਂ ਜਨ ਤੇਰਾ ਬਿਨਾ ਵਿਸਾਰੋ ਜੀ ਮੈਂ ਜਨ ਤੇਰਾ ਮੈਂ ਜਨ ਤੇਰਾ ਸਭ ਬੁਹਿਨਾ ਵਿਸਾਰੋ ਜੀ ਮੈਂ ਜਨ ਤੇਰਾ ਮੈਂ ਚਰਨ ਛਾਡੋ ਸਰੀਰ ਕਲ ਜਾਈ ਕਹਿਰ ਉਦਾਸ ਪਰੋਂ ਤੇਰੀ ਸਾਂਬਾ ਬੇਗਮ ਜਨ ਕਰਨ ਬਲਾਂਬਾ ਜਿਹੜਾ ਸੁਖ ਚਰਨਾਂ ਦੇ ਵਿੱਚ ਤੇਰੇ ਵਿੱਚ ਨਹੀਂ ਬਕੁੰਠਾਂ ਦੇ ਜਿਹੜਾ ਸੁਖ ਚਰਨਾਂ
सुख प्यारे जी विच नर कुंठे प्यारे जी भुखला परम सत्कार योग जुगो जुग अटल तन तन साहब श्री गुरु ग्रंथ साहिब महाराज जी दी पावन पवित्र उच्ची सुची ते निगी गोद दा आनंद मान रही गुरु रूप गुरु सवारी सत्संग जीओ जिथे अपनी जिंदगी दे अपने जीवन दे अमोलक समय में गुरु बाबा जी दे चरणों में लगा के सफले करन दी खेचला जानी कृपालता कर रहे हो उत्थे तन तन साहब श्री गुरु हरि साहब जी दे पावन पवित्र प्रकाश दिवस मना रहे गुरु नानक जी तो लाके दशमेश जी तक कलगी पातशाह जी तक साडे सतगुरु पातशाह जी दे शरीर के जामे पावे दस सन पर एक निरंकार दी जोत ने दसा स्वरूपां दे विच विचर के संसार दा उदार कीता आपे हर एक रंग है आपे बहुरंगी ज्योत सुभाव नानका साई गल चंगी गुरु किशन परमेश्वर दे दो स्वरूप हन एक सरगुण है दूजा निर्गुण है सरगुण उस नूं कहिंदे ने जिहड़ा इन अखां नूं नजर आउंदा निर्गुण उस नूं कहे जिहड़ा इन अखां नूं नजर नहीं आउंदा सरगुण निर्गुण निरंकार सुन समाधि आप अपन किया नानका आपे ही फिर जाप गुरु की संसार दे भले वास्ते परमेश्वर ने अपने आप नूं निर्गुण तो सरगुण स्वरूप रूप विच प्रगट कीता पढ़दे ना गुरु नानक आप नारायण कला धर जग मैं परवरे गुरु नानक जी तो लाख के दशमेश जी तक भावे किते गुरु की संगत विच मर्यादा बदलना भी पिया
पर जड़ा मेन निशाना सी एम सी उद्देश्य सी उस इको गुरमुख नामदान इशनान रहा। आसा दी वार आनंदपुर साहब का किला छड़न समय भी लगती रही। दरियाए सरसा दे कंढे ते अमृत वेले दा समा देखो गुरु साहब कहो जे समय च अमृत वेला संभाल दे रहे को वहरू। अज साडी जिंदगी च चेंज की नहीं आउंदी, अज साडे जीवन दे विच तब्दीली क्यों नहीं आउंदी। गुरु की संग सुन के तुर जाने आ मन दे नहीं करदे ने। गुरु की संग दरियाए सरसा दे कंढे ते कलगीधर पातशाह जदों पुजे ना आनंदपुर दा किला छड़न समय कहिंदे अमृत वेला हो गया। गुरदेव रागी सिंघां नूं कहिंदे कीर्तन शुरू करो। आसा दी वार उदों भी लगदी सी जंगला बीआ बाना उयाड़ा विच। गुरु नानक जी जदों विचरदे माफ करना गुरु किसम भाई मरदाने नूं हुक्म सी गुरु बाबे दा पैर रात रहिंदी उठ के दातन कुरला इशनान करके आसा दी वार दा कीर्तन शुरू कर देना भावे कोई आवे भावे कोई ना आवे। गुरु की संगत कीर्तन करन वाले दा भी भला है, कीर्तन सास सुनन वाले दा भी भला है। कहिंदे इउं गुरु की संगत उस समय आसा दी वार रात दे 2 बजे लगदी रही। दरियाए सरसा दे कंढे ते सतगुरु पातशाह कहिंदे सिख नूं कहिंदे कहिंदे आसा दी वार दा कीर्तन शुरू करो। रागी सिंह बेनती की मर पिछों तोपां दे फैर आ रहे ने, गोलियां दी बिछार हो रही। गुरु जी लगे कि भुल गए तुसी, ताती वाह नाल लगी पार ब्रह्म सरनाई। चौ गिरद हमारे राम कार दुख लगे ना। भाई गुरदेव लगे कि प्रेमियो आखे आसा दी वार दा कीर्तन शुरू करो। जेड़ा आसा दी वार मन चित ला के सुनेगा सरवण करेगा ਉਹਦੇ ਨੇੜੇ ਕਿਸੇ ਕਿਸਮ ਦੀ ਕੋਈ ਗੋਲੀ ਜਾਂ ਕਿਸੇ ਕਿਸਮ ਦੇ ਤੋਪ ਦੇ ਗੋਲੇ ਦਾ ਕੋਈ ਗੁਰੂ ਕਿਸਮ ਵਿਚਾਰ ਨਹੀਂ ਜਾਏਗੀ। ਕਹਿੰਦੇ ਰਾਗਾ ਸਿੰਘ ਨੇ ਗੁਰੂ ਕੀ ਸੰਗਤ ਰਾਗੀ ਸਿੰਘਾਂ ਨੇ ਕੀਰਤਨ ਸ਼ੁਰੂ ਕਰ ਦਿੱਤਾ। ਸਮਾਂ ਬੀਤਦਾ ਤੁਰਿਆ ਜਾਂਦਾ, ਪਿੱਛੋਂ ਤੋਪਾਂ ਦੇ ਫੈਰ ਹੋ ਰਹੇ ਨੇ। ਕਹਿੰਦੇ ਨੇ ਇੱਕ ਸਿੱਖ ਨੇ ਪਿੱਛੇ ਮੁੜ ਕੇ ਦੇਖਿਆ ਵੀ ਆ ਗੋਲੀਆਂ ਕੋਲੋਂ ਦੀ ਲੰਘ ਰਹੀਆਂ ਨੇ। ਮੈਂ ਦੇਖਾਂ ਦਾ ਸਹੀ ਜਦੋਂ ਪਿੱਛੇ ਨੂੰ ਝਾਕਿਆ ਸੱਸ ਮੱਥੇ ਦੇ ਵਿੱਚ ਗੋਲੀ ਲੱਗੀ ਉੱਥੇ ਢਹਿ ਢੇਰੀ ਹੋ ਗਿਆ। ਗੁਰੂ ਕਿਸਨ ਗੁਰਦੇਵ ਨੇ ਆਖਿਆ ਸਿੱਖੋ ਜਿੱਥੇ ਬਾਣੀ ਹੈ ਜਿੱਥੇ ਨਾਮ ਹੈ ਜਿੱਥੇ ਸਿਮਰਨ ਹੈ ਉੱਥੇ ਗੁਰੂ ਕੀ ਸੰਗਤ ਇਹ ਕਿਸੇ ਵੀ ਕਿਸਮ ਦਾ ਦੁੱਖ ਨੇੜੇ ਨਹੀਂ ਜਾ ਸਕਦਾ। ਰੋਗਣ ਤੇ ਅਰਸੋਗਣ ਤੇ ਜਲਜੋਗਣ ਤੇ ਭੰਦ ਬਚਾਵੈ ਸਤਰ ਅਨੇਕ ਚਲਾਵਤ ਕਹਾਵਤੋ ਤਨ ਏਕ ਨਾ ਲਾਗਣ ਪਾਵੈ। ਖਾਲਸਾ ਜੀ ਅੱਜ ਕਿੰਨੀਆਂ ਕਿੰਨੀਆਂ ਵੱਡੀਆਂ ਕੋਠੀਆਂ ਦੇ ਵਿੱਚ ਬਹਿ ਕੇ ਕੋਠੀਆਂ ਵਿੱਚ ਰਹਿ ਕੇ ਮਖਮਲੀ ਗੱਦਿਆਂ ਦੇ ਉੱਤੇ ਬਹਿ ਕੇ ਅੱਜ ਅੰਮ੍ਰਿਤ ਵੇਲਾ ਛੱਡ ਦਿੱਤਾ, ਅੱਜ ਅਸੀਂ ਨਿਤਨੇਮ ਛੱਡ ਦਿੱਤਾ, ਅੱਜ ਅਸੀਂ ਸਿਮਰਨ ਛੱਡ ਦਿੱਤਾ, ਪਰਮੇਸ਼ਰ ਨੂੰ ਵਿਸਾਰ ਦਿੱਤਾ। ਖਾਲਸਾ ਜੀ ਮਾਛੀਵਾੜੇ ਦਾ ਜੰਗਲ ਸੀ, ਕੰਡਿਆਂ ਦੀ ਹਿੱਕ ਸੀ, ਟਿੰਡ ਦਾ ਸਰਾਣਾ ਸੀ, ਸੱਸ ਦੁਨੀਆਂ ਦੀ ਪੁੰਜੇ ਵਿਛਾਉਣਾ ਨਾ ਰਿਹਾ। ਉੱਪਰ ਲੈਣ ਵਾਸਤੇ ਕੋਈ ਪੌਣਾ, ਸਰਦੀ ਦੀ ਰੁੱਤ ਸੀ, ਪੌਣਾ ਤੋਂ ਭਾਵ ਰਿਆਈ ਬਿਸਤਰਾ ਨਾ ਰਿਹਾ। ਕੰਡਿਆਂ ਦੀ ਹਿੱਕ, ਟਿੰਡ ਦਾ ਸਰਾਣਾ, ਗੁਰੂ ਕੀ ਸੰਗਤ ਪਰਿਵਾਰ ਦਾ ਕੋਈ ਮੈਂਬਰ ਨਾ ਰਿਹਾ, ਕੋਈ ਸਿੱਖ ਨਾ ਰਿਹਾ। ਯਾਨਾ ਤੂੰ ਪਿਆਰੇ ਸਿੰਘ ਵੀ ਸ਼ਹੀਦੀਆਂ ਪਾ ਗਏ, ਮਾਫ ਕਰਨਾ। ਕੰਡਿਆਂ ਦੀ ਹਿੱਕ ਤੇ ਬਹਿ ਕੇ ਮਾਲਕ ਦੀ ਯਾਦ ਨੂੰ ਨਹੀਂ ਸੀ ਛੱਡਿਆ, ਮਿੱਤਰ ਪਿਆਰੇ ਨੂੰ ਹਾਲ ਮਰੀਦਾਂ ਦਾ ਕਹਿਣਾ, ਤੁੱਧ ਬਿਨ ਰੋਗ ਰਜਾਈਆਂ ਦੇ ਓਡਣ ਨਾਗ ਨਿਵਾਸਾਂ ਦੇ ਰਹਿਣਾ। ਇੱਕ ਗੱਲ ਨਾ ਭੁੱਲਣਾ, ਇੱਕ ਵਾਰੀ ਕਹਿ ਦਿਓ ਵਾਹਿਗੁਰੂ, ਇੱਕ ਵਾਰੀ ਫਿਰ ਕਹਿ ਦਿਓ ਵਾਹਿਗੁਰੂ। ਜਿਹੜਾ ਸਿੱਖ ਮਾਈ ਭਾਈ ਅੰਮ੍ਰਿਤ ਵੇਲੇ ਵਿੱਚ ਤੇ ਅੰਮ੍ਰਿਤ ਵੇਲੇ ਦੇ ਨਿਤਨੇਮ ਵਿੱਚ ਕੋਈ ਫਰਕ ਨਹੀਂ ਪੈਣ ਦੇਗਾ, ਗੁਰੂ ਫਰਕ ਨਹੀਂ ਪੈਣ ਦੇਗਾ, ਜਿਹੜਾ ਮਾਈ ਭਾਈ ਅੰਮ੍ਰਿਤ ਵੇਲੇ ਤੇ ਅੰਮ੍ਰਿਤ ਵੇਲੇ ਦੇ ਨਿਤਨੇਮ ਵਿੱਚ ਫਰਕ ਨਹੀਂ ਪੈਣ ਦੇਗਾ। ਇਹ ਸਾਧ ਸੰਗਤ ਜੀ ਇਹ ਸੱਚ ਹੈ, ਗੁਰੂ ਨਾਨਕ ਉਹਦੇ ਕਿਸੇ ਵੀ ਕੰਮ ਵਿੱਚ ਕੋਈ ਫਰਕ ਨਹੀਂ ਪੈਣ ਦੇਗਾ। ਜਦੋਂ ਸਾਡੇ ਨਿਤਨੇਮ ਵਿੱਚ ਫਰਕ ਪੈ ਗਿਆ ਉਦੋਂ ਸਾਡੇ ਹਰ ਕੰਮ ਦੇ ਵਿੱਚ ਫਰਕ ਪੈ ਜਾਇਆ ਕਰਦਾ। ਗੁਰੂ ਕੀ ਸੰਗਤ ਇਹਦੇ ਵਿੱਚ ਕੋਈ ਸ਼ੱਕ ਨਹੀਂ। ਅੱਜ ਸਾਇੰਸ ਦਾ ਜ਼ਮਾਨਾ, ਸਾਇੰਸ ਦਾ ਯੁੱਗ ਹੈ, ਸਾਇੰਸ ਨੇ ਗੱਲ ਸਿੱਧ ਕਰਕੇ ਰੱਖ ਛੱਡੀ ਹੋਈ ਹੈ ਕਿ ਜਿਵੇਂ ਚੰਦਰਮਾ ਦੀ ਆਪਣੀ ਕੋਈ ਰੋਸ਼ਨੀ ਨਹੀਂ। ਇੱਕ ਵਾਰੀ ਕਹਿ ਦਿਓ ਵਾਹਿਗੁਰੂ, ਚੰਦਰਮਾ ਦੀ ਕੋਈ ਰੋਸ਼ਨੀ ਨਹੀਂ, ਪਰ ਜਿਹੜਾ ਚੰਦਰਮਾ ਇਹ ਸੂਰਜ ਤੋਂ ਰੋਸ਼ਨੀ ਲੈ ਕੇ ਚਮਕਦਾ। ਜਿਵੇਂ ਚੰਦਰਮਾ ਦੀ ਕੋਈ ਰੋਸ਼ਨੀ ਨਹੀਂ, ਇਵੇਂ ਗੁਰੂ ਕੀ ਸੰਗਤ ਚ
चंद्रमा सूरज तू रोशनी लैके चमकदा इवें सिख दी अपनी कोई हस्ती नहीं अपनी कोई शक्ति नहीं सिख गुरु तू बख्शिश लैके दुनिया च अगे वधदा जे सिख गुरु नाल जुड़िया ही नहीं जे सिख गुरु नाल जुड़िया ही नहीं जे सिख गुरु नाल जुड़िया ही नहीं गुरु के चरणों का ध्यान ही नहीं करता सिख गुरु की बख्शिश कैसे ले सकता कैसे प्राप्त कर सकता सुनते तो सही सारे कहने गुरु ग्रंथ साहिब नाल जुड़ो एक कहावत जी बन गई भी जुड़ो गुरु ग्रंथ साहिब नाल जुड़ो गुरु ग्रंथ साहिब नाल जुड़ना जो गुरु ग्रंथ साहिब जी कहिंदे जे तुसीं उहदे नाल जुड़े हो तां जुड़ गए आ जुड़े ने सेवा नाल जुड़े ने ये त्याग नाल जुड़े ने हर चीज नाल जुड़े ने जुड़ियां दी निशानी है आ गुरुद्वारे बना बना के छड्डी जांदे ने लखां करोड़ां रुपये ला ला के छड्डी जांदे ने और माफ करना पिछू संभाले भी नहीं जाते त्याग देखो त्याग देखो एडा बड़ा त्याग त्याग भी है त्याग कितने आता जिते प्रेम होता कह दे वाहेगुरु गुरु के अंदर प्रेम सी कि सिख बसते रहन मैं उजड़ जावां पंथ बस मैं उजड़ा मैं मन चाओ कनेरा गुरु साहब के मन में त्याग सी माफ करना प्रेम सी त्याग सी जे त्याग सी तां प्रेम दी सिख नाल जिन्ना गुरु ने सिख नूं प्यार कीता असी ते उन्ना गुरु नूं प्यार ही नहीं कीता जे असी उन्ना कदी गुरु नूं प्यार करदे ते साडी जिंदगी भी गुरु की संगत साडा जीवन भी दुनिया दे विच अगे चमकदा पर ध्यान देना पवेगा ना प्यार सी ना प्यार सी त्याग कर दिता प्यार सी पटना साहब दा त्याग करता प्यार सी पौंटा साहब दा त्याग करता प्यार सी आनंदपुर दा दे तख्त दा त्याग कर दिता प्यार सी रब वर्गे पिता का प्यार त्याग कर दिता प्यार सी रब वर्गी माता गुजरी ते रब वर्गे पिता गुरु तेग बहादुर जी का प्यार कर दा त्याग कर दिता प्यार सी चारा पुत्रां दे प्यार दा त्याग कर दिता प्यार सी गुरु गोबिंद सिंह ने अपने जीवन की हर खुशी का त्याग कर दिता प्यार सी साडा गुरु ने प्यार नहीं असी शराब का त्याग नहीं कर सके क्योंकि प्यार नहीं क्योंकि प्यार नहीं जिथे प्यारा प्यारा किनू कहिंदे असीं कहिंदे प्यारा ओ मेरे प्यार वाला ओ मेरे प्यार वाला जिनू जिथे प्यार होवे उत्थे गल मनी दी है जिथे प्यार होवे प्यार वाले दी गल मनी जांदी प्यार वाले दे पिछे गुरु किस प्यार प्यार वाले पिछे गल मनी जांदी प्यार वाले दी गल मनी जांदी प्यार नहीं अज अमृत नहीं छकदे प्यार नहीं गुरु दा बचन नहीं मनदे प्यार नहीं शराब नहीं छकदे प्यार नहीं पर प्यार है प्यार है एक बारी कह दो वाहेगुरु एक बारी फिर कह दो वाहेगुरु जे प्यार दी डेफिनेशन देखिए परिभाषा देखिए गुरु की संगत प्यार जे प्यार पालिया गुरु नाल प्यार पालिया गुरु कहिंदा जो मेरा ओ सब कुछ तेरा पर साडा गुरु नाल प्यार नहीं जिहदा गुरु दे नाल प्यार है जरा ध्यान देना पवेगा गुरु की संगत जरा ध्यान देना पवेगा प्यार असीं सुणिया पहली गल तो सुनिया ही नहीं जे सुनिया तो मनिया ही नहीं मनिया किवें किसे बगीचे दे विच किसे बाग दे विच कहिंदे ने सतगुरु गुरु हरगोबिंद जी महाराज नूं फुल्लां दा बड़ा शौक सी फुल्लां दा बड़ा शौक कहिंदे ने बड़बड़ सोहणे खूबसूरत कीर्तपुर साहब दी पावन पुत्र धरती दे बगीचे नूं गवाए सी अजकल असीं पार्क कह दिंदे आ गार्डन भी कह दिंदे आ बड़बड़ सोहणे गार्डन बनवाए सी पार्क बनवाए सी कहिंदे गुरु हरगोबिंद समर नूं फुल्लां दा बड़ा शौक सी अज बगीचे दे विच टहलदे बाग दे विच टहलदे ना गुरु की संगत गुरु हरै सब सतवें पातशाह अजे गुरता गुरगद्दी प्राप्त नहीं होई अजे गुरता गुरगद्दी प्राप्त नहीं होई बाग दे विच टहलदे कहिंदे सतगुरु गुरु हरै सब जी दा ना चोगा अड़ के इक गुलाब दे फुल नाल गुलाब दे फुल नाल चोगा अड़ के चोग फुल टुट के पुंजे जमीन ते जा पिया माली देख रहा है माली देख रहा है माली ने वेख्या गुरु हरै सब ऐसा मन घड़ंत गल्लां ने कि झटका खा लो ते फलाना खा लो ओ गुरु ते इक फुल दे टुटण दे दुख नूं नहीं सहार सकदा जिहड़ा गुरु इक फुल दे टुटण दे दुख नूं नहीं सहार सकदा ओ गुरु इह किवें कह सकदा कि तुसीं झटका खा लो जां मांस खा लो जरा ध्यान देना पवेगा ਆਈਆਂ ਕੁਝ ਬਖਸ਼ਿਸ਼ਾਂ ਭਰ ਭਰ ਬਖਸ਼ਿਸ਼ਾਂ ਦੀਆਂ ਝੋਲੀਆਂ ਗੁਰੂ ਘਰੋਂ ਭਰ ਕੇ ਚਲੀ ਗਈ ਕਹਿੰਦੇ ਗੁਰੂ ਕੀ ਸੰਗਤ ਫੁੱਲ ਟੁੱਟ ਕੇ ਪੁੰਜੇ ਜਾ ਪਏ ਮਾਲੀ ਦੇਖ ਰਿਹਾ
माली देख रहा गुरु की संगत पर माली कह नहीं सकया कुछ क्योंकि गुरु हर साहब जी सतगुरु गुरु हरगोबिंद जी महाराज दे पोता जी लगते सन पोतरा भी कह दें उधर गुरु सतगुरु गुरु हरगोबिंद जी महाराज टहलते आ गए महाराज की नजर पई गुरु हरगोबिंद जी महाराज के उस टुटे फुल महाराज छेवे पातशाह फुल दे कोल आके खड़ गए माली नूं बुलाया कहिंदे माली उरां आया माली अगे वधदा कहिंदे फुल किहने तोड़िया इह फुल किहने तोड़िया माली चुप पातशाह फिर पुछदे तीजी वारी इह फुल किहने तोड़िया माली ने दोवें हाथ जोड़ के सतगुरु गुरु हरगोबिंद जी महाराज के चरणों में बेनती की गरीब नवाज ये फुल मैं तो नहीं तोड़िया पर गरीब नवाज इतने ना आप जी तो पहला हर साहब जी टहर सी हर साहब का टहलते टहलते हर साहब का चोगन इस फुल ना अड़ के ना फुल टुट के जमीन से पुंजे जा पे सतगुरु गुरु हरगोबिंद जी लगे कर बुलाओ बुलाओ हर साहब जो हर साहब जी ने बुलाया सतगुरु गुरु हर साहब जी आए जो गुरता गुरगद्दी प्राप्त नहीं हुई एक बारी तेन दूजी बारी तो सुन की लोड़ ही नहीं जे तू गुरु ग्रंथ साहिब मानदा कह दे क्योंकि आप मनते नहीं गल मन निबड़नी अज मन लो कल मन लो अभी कीर्ति करके तुर जाने तुम सुन के तुर जाते हो ना अभी अमृत वे जाग देना तुम जाग दो गल बनेगी कि कह दे एक बार फिर कह दे जीवन में तब्दीली उस दिन आनी जिस दिन असि गुरु साहब का बचन मनन लग गए बचन मन के अस गुरमुख आश मुताबक चलन लग पे माफ करना गुरु की संगत पातशाह ने गुरु हरगोबिंद जी महाराज ने हर साहब को बुलाया आख्या बेटा राय आ फुल किने तोड़े दोवे हाथ जुड़ के खड़ के फिर पूछा फुल किने तोड़े गुरु हरगोबिंद साहब मर लगे कहन बेटा ये फुल किने तोड़िया हर साहब जी लगे कहन पातशाह लगे कहन गरीब नवाज ये फुल मैं जान के नहीं तोड़िया ये तो कुदरती ना मैं इत्थे टहल रहा सी बगीचे जां बाग दे विच मेरा चोगा अड़ के आ फुल टुट के जमीन ते पुंजे डिग पिया सतगुरु गुरु हरगोबिंद जी जलाल च आ गए कहन लगे हर राय ये चोगा इस करके पहनी है कि इस चोगे दे नाल दूजियां नूं कष्ट होवे दूजियां नूं तकलीफ होवे जिस चोगे नूं पा के दूजियां नूं कष्ट होवे दुख होवे माफ करना उस चोगे दे पाउण दा फायदा की एक बारी कह दो वाहेगुरु एक बारी फिर कह दो वाहेगुरु आख्या हर साहब जी जां तां चोगा उतार दिओ ते जे चोगा पाउण दा शौक है ना अज तू चोगे दीआं कन्नियां संभाल के तुरिया करो एक बारी कह दियो बहन एक बारी फिर कह दियो बहन कहिंदे सतगुरु गुरु हर साहिब जी सतगुरु गुरु हरगोबिंद जी महाराज दे पवित्र चरणां ते सीस नवाउंदे बेनती कीती गरीब नवाज पिता जी मैथों बड़ी वड्डी भुल हो गई मैथों बड़ी वड्डी गलती हो गई दास वादा करदा है कि अपनी जिंदगी दे आखरी सुआस तक इस चोगे नूं संभाल के तुरेगा इस चोगे नूं संभाल के तुरेगा दास वादा करदा इतिहास साक्षी है सज्जनों इतिहास गवाह है गुरु प्यारे कहिंदे उस दिन तों ला के ना सतगुरु गुरु हर साहिब जी ना कहिंदे जदों तुरिया करदे सी चलिया करदे सी ना चोगे दीआं चार कन्नियां हुंदियां तों अगे ते तों पिछे महाराज जदों उठ के तुर लगदे ना चोगे दीआं कन्नियां अगों भी फड़ लैणियां ते पिछों भी फड़ लैणियां इहो सारी जिंदगी चोगे दीआं कन्नियां फड़ के तुरदे रहे बल्ले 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 ऐ भजन कमाई दा कहिंदा इक समां आया जदों सतगुरु गुरु हर साहिब गुरु नानक दे घर विच गल उमरां दी नहीं खल छड्डी इत पुत्र पोतरे का लिहाज नहीं इत सिख पुत्रां का लिहाज नहीं गुरु नानक जी पुत्री कौल न पाली सतगुरु गुरु नानक दे महाराज पुत्रां ते बख्शिश ना करके बख्शिश सिख दे करके गए सन खालसा जी कह दे एक बारी फिर कह दे सज्जनो जरा ध्यान देना पवेगा पातशाह पुत्रां ते बख्शिश ना करके बख्शिश सिख दे करके गए सन बाबा लहणा जी बख्शिश दे पात्र बन गए सन गुरमुखो इत्थे तक गल सुनिया मनिया मन कीता भाओ अंतरगत तीर्थ मल नाओ माफ करना गुरु की संगत ओहो
ਕਹਿੰਦਾ ਗੁਰੂ ਕੀ ਸੰਗਤ ਦੇ ਕੈਸਾ ਸਮਾਂ ਆਇਆ ਦੁਨਿਆਵੀ ਰਿਸ਼ਤਾ ਕਰਕੇ ਸਤਿਗੁਰੂ ਗੁਰੂ ਹਰਿ ਸਾਹਿਬ ਜੀ ਸਤਿਗੁਰੂ ਗੁਰੂ ਹਰਗੋਬਿੰਦ ਜੀ ਦੇ ਪੋਤਾ ਦੀ ਲੱਗਦਾ ਸੁਣ ਕਹਿੰਦਾ ਗੁਰੂ ਕੀ ਸੰਗਤ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਛੇ ਸਾਹਿਬਜ਼ਾਦੇ ਸਨ ਪਾਤਸ਼ਾਹ ਗੁਰਤਾ ਗੁਰਗੱਦੀ ਪੁੱਤਰਾਂ ਨੂੰ ਨਾ ਦੇ ਕੇ ਗੁਰਤਾ ਗੁਰਗੱਦੀ ਪੋਤੇ ਨੂੰ ਦੇ ਕੇ ਗਏ ਸਨ ਕਦੀ ਸੋਚਿਆ ਕਹਿ ਦਿਓ ਇੱਕ ਵਾਰੀ ਫਿਰ ਕਹਿ ਦਿਓ ਬਾਬੇ ਬਕਾਲੇ ਦੀ ਧਰਤੀ ਤੇ ਇਨ ਦਾ ਲੈਂਡ ਆਫ ਬਾਬਾ ਬਕਾਲਾ ਬਾਬੇ ਬਕਾਲੇ ਦੀ ਧਰਤੀ ਤੇ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ 27 ਵਰੇ ਪੂਰੇ ਹੋਣ ਵਾਲੇ ਸਨ 27 ਵਰੇ ਇਹ ਨਹੀਂ ਸੀ ਪਤਾ ਲੱਗਦਾ ਕਿ ਸੂਰਜ ਕਿੱਧਰ ਨੂੰ ਨਿਕਲਦਾ ਤੇ ਕਿੱਧਰ ਨੂੰ ਛਿਪ ਜਾਂਦਾ ਖਾਲਸਾ ਜੀ ਮਾਫ ਕਰਨਾ ਗੁਰਮੁਖੋ 27 ਵਰੇ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਬਾਬੇ ਬਕਾਲੇ ਦੀ ਧਰਤੀ ਤੇ ਮਾਫ ਕਰਨਾ ਗੁਰੂ ਕੀ ਸੰਗਤ ਦਿਨ ਰਾਤ ਕਰਕੇ ਗੁਰੂ ਕੀ ਸੰਗਤ ਪਰਮੇਸ਼ਰ ਦੀ ਆਰਾਧਨਾ ਕਰਦੇ ਰਹੇ ਇਹਦਾ ਮਤਲਬ ਕਿ ਕੋਈ ਕਮੀ ਸੀ ਜਿਸ ਕਮੀ ਨੂੰ ਗੁਰੂ ਤੇਗ ਬਹਾਦਰ ਮਹਾਰਾਜ ਖਾਲਸਾ ਦੀ ਬਾਬੇ ਬਕਾਲੇ ਦੀ ਧਰਤੀ ਤੇ ਬੈਠ ਕੇ ਪੂਰੇ ਕਰਦੇ ਰਹੇ ਕਹਿੰਦੇ ਇੱਕ ਵਾਰੀ ਫਿਰ ਕਹਿੰਦੇ ਸੱਜਣੋ ਜਿਹੜਾ ਧਿਆਨ ਦੇਣਾ ਪਵੇਗਾ ਆਪਾਂ ਗੁਰੂ ਹਰਿ ਸਾਹਿਬ ਜੀ ਦਾ ਪ੍ਰਕਾਸ਼ ਦਿਵਸ ਮਨਾ ਰਹੇ ਗੁਰੂ ਹਰਗੋਬਿੰਦ ਜੀ ਮਹਾਰਾਜ ਗੁਰਤਾ ਗੁਰਗੱਦੀ ਦੀ ਬਖਸ਼ਿਸ਼ ਪੁੱਤਰ ਤੇ ਨਾ ਕਰਕੇ ਪੋਤਰੇ ਤੇ ਕਰਕੇ ਗਏ ਸਨ ਇੱਥੇ ਗੁਰੂ ਹਰਗੋਬਿੰਦ ਜੀ ਤੋਂ ਮਾਫ ਕਰਨਾ ਦਾਦੇ ਤੂੰ ਗੁਰਤਾ ਗੁਰਗੱਦੀ ਪ੍ਰਾਪਤ ਕੀਤੀ ਪੋਤਰੇ ਨੇ ਦਾਦੇ ਤੂੰ ਗੁਰਤਾ ਗੁਰਗੱਦੀ ਦੀ ਦਾਤ ਪ੍ਰਾਪਤ ਕੀਤੀ ਪੋਤਰੇ ਨੇ ਕਹਿਣ ਤੋਂ ਭਾਵ ਗੁਰੂ ਹਰਿ ਸਾਹਿਬ ਨੇ ਸੱਜਣੋ ਨਵੇਂ ਸਰੂਪ ਚ ਦਾਦੇ ਨੇ ਗੁਰਤਾ ਗੁਰਗੱਦੀ ਦੀ ਦਾਤ ਪ੍ਰਾਪਤ ਕੀਤੀ ਪੋਤਰੇ ਤੋਂ ਕਿਉਂਕਿ ਦੁਨਿਆਵੀ ਰਿਸ਼ਤਾ ਕਰਕੇ ਸਤਿਗੁਰੂ ਗੁਰੂ ਹਰਿਕ੍ਰਿਸ਼ਨ ਮਹਾਰਾਜ ਮਾਫ ਕਰਨਾ ਸਤਿਗੁਰੂ ਗੁਰੂ ਹਰਿਕ੍ਰਿਸ਼ਨ ਮਹਾਰਾਜ ਦੁਨਿਆਵੀ ਰਿਸ਼ਤਾ ਕਰਕੇ ਗੁਰੂ ਤੇਗ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਦੇ ਪੋਤਾ ਜੀ ਲੱਗਦੇ ਸਨ ਕਹਿੰਦੇ ਦਿੱਲੀ ਦੀ ਧਰਤੀ ਤੇ ਸਤਿਗੁਰੂ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਜਦੋਂ ਗੁਰੂ ਕਿਸਨ ਭਾਣਾ ਵਰਤਾਉਣਾ ਸੀ ਨਿਰੰਕਾਰ ਦੇ ਦੇਸ਼ ਨੂੰ ਜਾਣਾ ਸੀ ਦਿੱਲੀ ਦੇ ਵਿੱਚ ਘਰ ਘਰ ਚੇਚਕ ਦੀ ਬਿਮਾਰੀ ਫੈਲੀ ਹੋਈ ਸੀ ਕਿਸੇ ਘਰ ਚ ਇੱਕ ਮਰ ਗਿਆ ਕਿਸੇ ਚ ਦੋ ਮਰ ਗਏ ਕਿਸੇ ਚ ਦੋ ਮਰਨ ਨੂੰ ਤਿਆਰ ਸਨ ਦਿੱਲੀ ਦੀਆਂ ਸੰਗਤਾਂ ਬੱਲੇ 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 ਅਸੀਂ ਤਾਂ ਬੜੇ ਭੁਲੇਖੇ ਚ ਤੁਰੇ ਫਿਰਦੇ ਹਾਂ ਗੁਰੂ ਕਿਸੇ ਸ਼ਕਤੀ ਦਾ ਨਾਂ ਕਿਸੇ ਵਿਅਕਤੀ ਦਾ ਨਾਂ ਨਹੀਂ ਖਾਲਸਾ ਜੀ ਮਾਫ ਕਰਨਾ ਗੁਰੂ ਕੀ ਸੰਗਤ ਦਿੱਲੀ ਦੀਆਂ ਸੰਗਤਾਂ ਇਕੱਠੀਆਂ ਹੋ ਕੇ ਸਤਿਗੁਰੂ ਗੁਰੂ ਹਰਿਕ੍ਰਿਸ਼ਨ ਮਹਾਰਾਜ ਦੇ ਚਰਨਾਂ ਵਿੱਚ ਆਈਆਂ ਆ ਕੇ ਬੇਨਤੀ ਕੀਤੀ ਗਰੀਬ ਨਵਾਜ ਸਾਡਾ ਤਾਂ ਸਾਰਾ ਦਿੱਲੀ ਸ਼ਹਿਰ ਹੀ ਖਾਲੀ ਹੋ ਚੱਲਿਆ ਇੱਕ ਦਾ ਸੰਸਕਾਰ ਹੁੰਦਾ ਤਾਂ ਦੂਜਾ ਮਰ ਜਾਂਦਾ ਦੂਜੇ ਦਾ ਸੰਸਕਾਰ ਹੁੰਦਾ ਤੀਜਾ ਮਰਿਆ ਪਿਆ ਹੁੰਦਾ ਕਿਰਪਾ ਕਰੋ ਇੱਥੇ ਚੇਚਕ ਦੀ ਬਿਮਾਰੀ ਘਰ ਘਰ ਗਈ ਕਿਰਪਾ ਕਰੋ ਸਤਿਗੁਰੂ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਲੱਗੇ ਕਿ ਪ੍ਰੇਮੀਓ ਜਿਹੜੇ ਮਰਨਾ ਸੀ ਮਰ ਗਏ ਜਿਹੜੇ ਮਰਨ ਕੰਡੇ ਬੈਠੇ ਨੇ ਉਹ ਵੀ ਰਾਜੀ ਹੋ ਜਾਣਗੇ ਸਾਰੀ ਦਿੱਲੀ ਦੀ ਚੇਚਕ ਦੀ ਬਿਮਾਰੀ ਆਪਣੇ ਸਰੀਰ ਤੇ ਲੈ ਕੇ ਸਤਿਗੁਰੂ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਨੇ ਖਾਲਸਾ ਜੀ ਆਪਣੇ ਸਰੀਰ ਦਾ ਤਿਆਗ ਕਰ ਦਿੱਤਾ ਪਰ ਇੱਥੇ ਬੜੀ ਵੇਖਣ ਵਾਲੀ ਗੱਲ ਸੀ ਇੱਕ ਵਾਰੀ ਕਹਿ ਦਿਓ ਵਾਹਿਗੁਰੂ ਖਾਲਸਾ ਜੀ ਕਹਿੰਦਾ ਜਦੋਂ ਸਤਿਗੁਰੂ ਗੁਰੂ ਤੇ ਹਰਿਕ੍ਰਿਸ਼ਨ ਮਹਾਰਾਜ ਜੀ ਨਿਰੰਕਾਰ ਦੇ ਦੇਸ਼ ਨੂੰ ਜਾਣ ਲੱਗੇ ਤੇ ਜਾਣ ਲੱਗੇ ਤੇ ਸੰਗਤ ਨੇ ਬੇਨਤੀ ਕੀਤੀ ਗਰੀਬ ਨਵਾਜ ਕਿਰਪਾ ਕਰਕੇ ਦੱਸੋ ਪਹਿਲੇ ਸਤਿਗੁਰੂ ਪਾਤਸ਼ਾਹ ਆਪਣੀ ਥਾਂ ਤੇ ਕਿਸੇ ਨਾ ਕਿਸੇ ਮਾਫ ਕਰਨ ਆਪਣੀ ਥਾਂ ਤੇ ਦੂਸਰੇ ਪਾਤਸ਼ਾਹ ਨੂੰ ਸ਼ਬਦ ਥਾਪ ਕੇ ਜਾਂਦੇ ਰਹੇ ਗੁਰੂ ਨਾਨਕ ਜੀ ਆਪਣੀ ਥਾਂ ਤੇ ਸਤਿਗੁਰੂ ਗੁਰੂ ਅੰਗਦ ਦੇ ਮਹਾਰਾਜ ਜੀ ਨੂੰ ਥਾਪ ਕੇ ਗਏ ਗੁਰੂ ਅੰਗਦ ਦੇਵ ਮਹਾਰਾਜ ਜੀ ਆਪਣੀ ਥਾਂ ਤੇ ਸਤਿਗੁਰੂ ਗੁਰੂ ਅਮਰਦਾਸ ਜੀ ਨੂੰ ਗੁਰੂ ਅਮਰਦਾਸ ਜੀ ਮਹਾਰਾਜ ਆਪਣੀ ਥਾਂ ਤੇ ਗੁਰੂ ਰਾਮਦਾਸ ਜੀ ਨੂੰ ਥਾਪ ਕੇ ਗਏ ਕਰਦੇ ਕਰਦੇ ਮੁੱਕਦੀ ਗੱਲ ਕੀ ਮਹਾਰਾਜ ਆਪਣੀ ਥਾਂ ਤੇ ਥਾਪ ਕੇ ਜਾਂਦੇ ਰਹੇ ਗਰੀਬ ਨਵਾਜ ਤੁਹਾਡੇ ਤੋਂ ਬਾਅਦ ਕਿਰਪਾ ਕਰਕੇ ਦੱਸੋ ਗੁਰੂ ਨਾਨਕ ਦੀ ਗੁਰਤਾ ਗੁਰਗੱਦੀ ਦੇ ਵਾਰਸ ਕੌਣ ਹੋਣਗੇ ਬੜੀ ਸਮਝਣ ਵਾਲੀ ਗੱਲ ਸੀ ਸਰੀਰ ਉਮਰ ਕਰਕੇ ਸਤਿਗੁਰੂ ਗੁਰੂ ਹਰਿਕ੍ਰਿਸ਼ਨ ਮਹਾਰਾਜ ਦੀ ਸਰੀਰਕ ਉਮਰ ਬੜੀ ਛੋਟੀ ਸੀ ਬੜੀ ਛੋਟੀ ਸੀ ਛੋਟੀ ਉਮਰ ਵਿੱਚ ਗੁਰਤਾ ਗੁਰਗੱਦੀ ਪ੍ਰਾਪਤ ਕੀਤੀ ਤੇ ਛੋਟੀ ਉਮਰ ਚ ਹਯੂਰ ਨਿਰੰਕਾਰ ਦੇ ਦੇਸ਼ ਨੂੰ ਚਲੇ ਗਏ ਵੈਸੇ ਵੀ ਆਪ ਨੂੰ ਵੱਡੇ ਦਾ ਨਾਂ ਨਹੀਂ ਲਿਆ ਜਾਂਦਾ ਕਹਿੰਦਾ ਗੁਰੂ ਹਰਿਕ੍ਰਿਸ਼ਨ ਮਹਾਰਾਜ ਆਪਦੀ ਸਰੀਰਕ ਬੜੀ ਉਮਰ ਬੜੀ ਛੋਟੀ ਸੀ ਇੱਥੇ ਦੋ ਗੱਲਾਂ ਇਕੱਠੀਆਂ ਹੋ ਗਈਆਂ ਇੱਕ ਉਮਰ ਛੋਟੀ ਤੇ ਦੂਜੇ ਪਾਸੇ ਆਪ ਤੋਂ ਵੱਡੇ ਦਾ ਨਾਂ ਨਹੀਂ ਲਿਆ ਜਾਂਦਾ ਮਾਫ ਕਰਨਾ ਤੇ ਤੀਜੇ ਪਾਸੇ
आपा गुरु नानक साहब कल तारन गुरु नानक आया आपा रोज पढ़ते भी आया बाबा नानक जग तारने नू जरा ध्यान देना गुरु की संगत आप तू बने दा नाम भी नहीं लिया जांदा कहता जब गुरु हर कृष्ण महाराज जी के चरणों में संतान ने बेनती की प्रार्थना की महाराज जी आप जी तो बाद गुरु नानक की गुरता गुरगद्दी के वारिश कौन होंगे सतगुरु गुरु हर कृष्ण महाराज लगे कहने प्रेमी हो साढ़े तो बाद बाबा बकाले बाबा बाबा बकाले बाबा बकाले एदा दो अर्थ सन एक बाबा एक अर्थ सी कि गुरु दूजा अर्थ सी कि जेड़ा गुरु है ओ दुनियावी तौर ते मेरा बाबा लगदा मेरा दादा लगदा खालसा जी कहदे बाबा बकाले तदत बकाले दी धरती ते खालसा जी कहंदा सोडियां ने कहंदा गुरु किसण बाई मंजियां ला दित्तियां कोई कहंदा इशारा मेरे वल कोई कहंदा इशारा मेरे वल कोई कहंदा इशारा मेरे वल पर सज्जनो इत्थे गल उमरां दी नहीं सतगुरु गुरु हर कृष्ण सतगुरु गुरु हर गोबिंद जी महाराज जदों वचन कीते बेटा हरा साहब जे चोगे नूं पहनण दा शौक है ते चोगे दीआं कन्नियां नूं संभाल के तुरिया करो नहीं ते इहो जिहा चोगा जिहदे नाल दूजिआं नूं कष्ट होवे पाउण दा की फायदा आप जी ने बेनती कीती गरीब नवाज दस वादा करता अज तू दस इस चोगे कन्नियां संभाल के तुरेगा कहिंदे गुरु हर साहिब जी जदों तुरिया करदे सन कहिंदे चोगे दीआं कन्नियां फड़ के ना फिर तुरिया करदे सन एक समां आया सतगुरु गुरु हर गोबिंद जी निरंकार दे देश ने चले गए कहिंदे महाराज गुरु हर साहिब जी सतगुरु गुरु हर साहिब जी गुरता गुरगद्दी प्राप्त हो गई पर कहिंदे पाशाह हुण भी जदों तुरदे ना तुरदे साडे कोल तां चार पैसे आ जाए ना बाहर दे अमरीका कनेडा इंग्लैंड दे बल्ले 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 पहला तां असीं गात्रा ही लाउणा भी हुण पैसे चार आ गए हुण की करनी कह दिओ फिर जाणा असीं शराब दे ठेकियां ते एक रमैणी ग्रंथ श्लोक आउंदा कबीर जी दा बाणी ते नहीं पर रमैणी ग्रंथ दा श्लोक आ श्लोक की पर श्लोक बड़ा कमाल दा कहिंदा कबीर मन के बहुत रंग है मन के बहुत रंग है छिन छिन बदले सोए कहिंदा मन दे बड़े रंग ने ए मिंट मिंट च बदलते रहिंदे जे किसी डॉक्टर नूं देखदा भी मेरा बच्चा भी डॉक्टर हुंदा किसी इंजीनियर नूं देखदा मेरा बच्चा भी इंजीनियर हुंदा किसी अफसर नूं देखदा कदी मेरा बच्चा भी अफसर बन जाए ਇਹ ਬਦਲਦੇ ਰਹਿੰਦੇ ਨੇ ਬਦਲਦੇ ਮਨ ਕੇ ਬਹੁਤ ਰੰਗ ਹੈ ਕਬੀਰ ਜੀ ਕਹਿੰਦੇ ਛਿਨ ਛਿਨ ਬਦਲੇ ਸੋਏ ਅੱਗੇ ਪਤਾ ਕੀ ਕਹਿੰਦੇ ਕਹਿੰਦੇ ਇੱਕੋ ਰੰਗ ਮੇ ਜੋਰ ਹੈ ਇੱਕੋ ਰੰਗ ਮੇ ਇੱਕੋ ਰੰਗ ਮੇ ਜੋਰ ਹੈ ਇੱਕੋ ਰੰਗ ਮੇ ਜੋਰ ਹੈ ਐਸਾ ਬਿਰਲਾ ਕੋਏ ਬਾਕੀ ਰੰਗ ਤਾਂ ਆਉਂਦੇ ਤੇ ਜਾਂਦੇ ਨੇ ਪਰ ਸੱਜਣੋ ਸਟਿਲ ਦਾ ਐਂਡ ਆਫ ਯੂਅਰ ਲਾਈਫ ਤੁਹਾਡੀ ਜ਼ਿੰਦਗੀ ਦੇ ਅੰਤਮ ਸਵਾਸਾਂ ਤੱਕ ਤੁਹਾਡੇ ਅੰਮ੍ਰਿਤ ਵੇਲੇ ਤੇ ਨਿਤਨਮ ਦੇ ਵਿੱਚ ਫਰਕ ਨਹੀਂ ਪੈਣਾ ਚਾਹੀਦਾ ਇਹ ਜੀਵਨ ਦਾ ਅਸਲੀ ਰੰਗ ਹੈ ਇੱਕੋ ਰੰਗ ਮੇ ਇੱਕੋ ਰੰਗ ਮੇ ਜੋਰ ਹੈ ਐਸਾ ਬਿਰਲਾ ਕੋਏ ਕਹਿੰਦਾ ਗੁਰਤਾ ਗੁਰਗੱਦੀ ਪ੍ਰਾਪਤ ਹੋ ਗਈ ਪਰ ਸਤਿਗੁਰੂ ਗੁਰੂ ਹਰੇ ਸਾਹਿਬ ਪਹਿਲੇ ਪਾਤਸ਼ਾਹ ਵੀ ਕਰਦੇ ਰਹੇ ਜਰਾ ਧਿਆਨ ਦੇਣਾ ਪਵੇਗਾ ਕਹਿੰਦੇ ਸਤਿਗੁਰ ਗੁਰੂ ਹਰ ਸਾਹਿਬ ਜਦੋਂ ਤੁਰਿਆ ਕਰਦੇ ਸਨ ਕਹਿੰਦੇ ਚੋਗੇ ਦੀਆਂ ਕੰਨੀਆਂ ਫੜ ਕੇ ਉੱਠਣਾ ਤੇ ਫੇਰ ਤੁਰਨਾ ਤੇ ਜਦੋਂ ਸੰਗਤ ਨੂੰ ਦਰਸ਼ਨ ਦੇਣ ਵਾਸਤੇ ਆਉਣਾ ਤੇ ਫਿਰ ਵੀ ਚੋਗੇ ਦੀਆਂ ਕੰਨੀਆਂ ਫੜ ਕੇ ਫੇਰ ਆਉਣਾ ਗੁਰਤਾ ਗੁਰਗੱਦੀ ਪ੍ਰਾਪਤ ਹੋ ਗਈ ਹੈ ਬਚਨ ਕਮਾਉਣ ਦੀ ਜਾਚ ਦੱਸੀ ਸਾਨੂੰ ਜਾਚ ਹਮ ਅੰਧਲੇ ਅੰਧ ਵਿਖੇ ਬਿਖਰਾਤੇ ਕਿਉਂ ਚਾਲਾ ਗੁਰ ਚਾਲੀ ਸਤਿਗੁਰੂ ਦਇਆ ਕਰੇ ਸੁਖ ਦਾਤਾ ਹਮ ਲਾਵੇ ਆਪਣਾ ਪਾਲੀ ਗੁਰਸਿੱਖ ਮੀਤ ਚੱਲੋ ਗੁਰ ਚਾਲੀ ਗੁਰਸਿੱਖ ਮੀਤ ਚੱਲੋ ਗੁਰ ਚਾਲੀ ਕਹਿੰਦਾ ਗੁਰੂ ਕੀ ਸੰਗਤ ਕਹਿੰਦਾ ਗੁਰੂ ਕੀ ਸੰਗਤ ਇੱਕ ਦਿਨ ਸੰਗਤ ਨੇ ਮੁਖੀ ਮੁਖੀ ਸਿੱਖਾਂ ਨੇ ਬੇਨਤੀ ਕੀਤੀ ਗਰੀਬ ਨਵਾਜ ਸਤਿਗੁਰੂ ਗੁਰੂ ਹਰ ਸਾਹਿਬ ਦੇ ਚਰਨਾਂ 'ਚ ਬੇਨਤੀ ਕੀਤੀ ਮਹਾਰਾਜ ਜੀ ਆ ਤੇ ਬਚਪਨ ਸਮੇਂ ਦੀ ਗੱਲ ਇੱਕ ਦਿਨ ਹਜ਼ੂਰ ਜਦੋਂ ਬਾਗ ਦੇ ਵਿੱਚ ਟਹਿਲ ਰਹੇ ਸੀ ਆਪ ਜੀ ਦਾ ਚੋਗਾ ਗੁਲਾਬ ਦੇ ਫੁੱਲ ਨਾਲ ਅੜ ਕੇ ਫੁੱਲ ਟੁੱਟ ਕੇ ਭੁੱਜੇ ਜ਼ਮੀਨ ਤੇ ਡਿੱਗ ਪਿਆ ਸੀ ਇਹ ਤੇ ਬਚਪਨ ਸਮੇਂ ਦੀ ਗੱਲ ਗਰੀਬ ਨਵਾਜ ਮਹਾਰਾਜ ਜੀ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਖਿਆ ਸੀ ਕਿ ਚੋਗੇ ਦੀਆਂ ਕੰਨੀਆਂ ਸੰਭਾਲ ਕੇ ਤੁਰਿਆ ਕਰੋ ਮਹਾਰਾਜ ਜੀ ਤੇ ਬਚਪਨ ਸਮੇਂ ਦੀ ਗੱਲ ਆ ਬਚਪਨ ਸਮੇਂ ਦੀ ਗੱਲ ਆ ਗਰੀਬ ਨਵਾਜ
ਹੁਣ ਜਦੋਂ ਤੁਸੀਂ ਤੁਰਦੇ ਹੋ ਨਾ ਚੋਗ ਦੀਆਂ ਕੰਨੀਆਂ ਫੜ ਕੇ ਤੁਰਦੇ ਹੋ ਮਹਾਰਾਜ ਜੀ ਚੰਗਾ ਨਹੀਂ ਲੱਗਦਾ ਕਿਉਂਕਿ ਹੁਣ ਤੁਸੀਂ ਗੁਰੂ ਨਾਨਕ ਦੀ ਗੁਰਤਾ ਗੁਰਗੱਦੀ ਦੇ ਵਾਰਿਸ ਹੋ ਮਹਾਰਾਜ ਜੀ ਚੰਗਾ ਨਹੀਂ ਲੱਗਦਾ ਕਿਰਪਾ ਕਰਕੇ ਨਾ ਚੋਗੇ ਦੀਆਂ ਕੰਨੀਆਂ ਫੜ ਕੇ ਨਾ ਤੁਰਿਆ ਕਰੋ ਚੋਗੇ ਦੀਆਂ ਕੰਨੀਆਂ ਫੜ ਕੇ ਨਾ ਤੁਰਿਆ ਕਰੋ ਸਤਿਗੁਰ ਗੁਰੂ ਹਰਿ ਸਾਹਿਬ ਜਲਾਲ ਦੇ ਵਿੱਚ ਆ ਗਏ ਆਖਿਆ ਸਿੱਖੋ ਗੱਲ ਮੈਂ ਤੁਹਾਡੀ ਮੰਨਾਂ ਕਿ ਬਚਨ ਆਪਣੇ ਗੁਰੂ ਦਾ ਮੰਨਾਂ ਕਹਿ ਦੇ ਕਈ ਵਾਰੀ ਦੂਜਿਆਂ ਦੇ ਆਖੇ ਲੱਗ ਕੇ ਨਾ ਅਮਰ ਛਕਿਆ ਉਹ ਨੀ ਪੀੜਾ ਯਾਰ ਯਾਰ ਮੈਂ ਅਮਰ ਛਕਿਆ ਬੇੜਾ ਆਪਣੇ ਅਸਲ ਚ ਗਰਕ ਹੁੰਦਾ ਕਹਿ ਦੇ ਇਲ ਪਹਿਲਾਂ ਆਪ ਹੀ ਗਿਆ ਹੁੰਦਾ ਅੰਦਰੋਂ ਹੀ ਲਿਆ ਹੁੰਦਾ ਵੀ ਮੇਰੇ ਕੋਈ ਤਰਲੇ ਕਰਾਵੇ ਤੈਨੂੰ ਪਿਆ ਦੇ ਸੱਜਣੋ ਜਿਹਨੇ ਗੁਰੂ ਦੀ ਖੁਸ਼ੀ ਲੈਣੀ ਹੈ ਉਹ ਗੁਰੂ ਦਾ ਬਚਨ ਮੰਨੇਗਾ ਕਿ ਦੁਨੀਆਂ ਦੀ ਗੱਲ ਮੰਨੂਗਾ ਹਾਂਜੀ ਫਰੀਦਾ ਤੀਰ ਗਵਾਇਆ ਦੁਨੀ ਸੀ ਦੁਨੀ ਨਾ ਚਾਲੀ ਸਾਥ ਪਾਏ ਕੁਹਾੜਾ ਮਾਰਿਆ ਗਾਬਲੀ ਆਪਣੇ ਹੱਥ ਨਹੀਂ ਮੈਂ ਅਮਰ ਛਕਿਆ ਛੱਡ ਯਾਰ ਕਿੱਥੋਂ ਛਕਿਆ ਸੀ ਭੇਵੇ ਵਾਲੇ ਕੋ ਛੱਡ ਯਾਰ ਤਿਰਸਵਾੜੇ ਵਾਲੇ ਆ ਰਹੇ ਨੇ ਉਹ ਤੂੰ ਛਕਦੀ ਫੇਰ ਛਕਦੀ ਅਮਰ ਦੀ ਕਿਹੜੀ ਗੱਲ ਫਿਰ ਥੋੜੇ ਦਿਨਾਂ ਨੂੰ ਰਾੜੇ ਵਾਲੇ ਆ ਜਾਣ ਥੋੜੇ ਦਿਨ ਤੂੰ ਸੰਤ ਅਵਤਾਰ ਸਿੰਘ ਧੂਲਕੋਟੀ ਆ ਜਾਣੇ ਨੇ ਕੋਈ ਅਮਰ ਦੀ ਕਿਹੜੀ ਗੱਲ ਬੰਦਿਆਂ ਦੇ ਸਿੱਖ ਬੰਦਿਆਂ ਦੇ ਸਿੱਖ ਜਿਹੜਾ ਬੰਦਿਆਂ ਦੀਆਂ ਗੱਲਾਂ ਮੰਨ ਕੇ ਸਿੱਖੀ ਤੂੰ ਬੇਮੁਖ ਹੁੰਦਾ ਉਹ ਬੰਦਿਆਂ ਦਾ ਸਿੱਖ ਹੈ ਕਿ ਗੁਰੂ ਦਾ ਸਿੱਖ ਤੁਸੀਂ ਬੋਲਦੇ ਕਿਉਂ ਜਿਹੜਾ ਗੁਰੂ ਦਾ ਸਿੱਖ ਸੀ ਅੱਜ ਦਾਸ ਦੀ ਕੀਰਤਨ ਚ ਗੱਲ ਚੱਲੀ ਸੀ ਉਹਨਾਂ ਨੇ ਧਰਮ ਤੂੰ ਖੋਪਰ ਲੁਹਾ ਦਿੱਤੇ ਬੰਦ ਬੰਦ ਕੁਟਵਾ ਦਿੱਤੇ ਆਰਿਆਂ ਥੱਲੇ ਸਿਰ ਦੇ ਦਿੱਤੇ ਕਿਉਂਕਿ ਉਹ ਗੁਰੂ ਦੇ ਸਿੱਖ ਸਨ ਉਹ ਚਰਖੜੀਆਂ ਤੇ ਚੜ ਗਿਆ ਕਿਉਂਕਿ ਗੁਰੂ ਦੇ ਸਿੱਖ ਸਨ ਉਹ ਬੰਦਿਆਂ ਦੇ ਸਿੱਖ ਨਹੀਂ ਸਨ ਭਾਈ ਮੰਦੀ ਦਾਸ ਵਰਗੇ ਆਰਿਆਂ ਦੇ ਥੱਲੇ ਸਿਰ ਦੇ ਦਿੱਤੇ ਕਿਉਂਕਿ ਗੁਰੂ ਦੇ ਸਿੱਖ ਸਨ ਮਾਫ਼ ਕਰਨਾ ਬਿਨਾਂ ਸਿਰ ਤੋਂ ਲੜਦੇ ਰਹੇ ਉਹ ਗੁਰੂ ਦੇ ਸਿੱਖ ਸਨ ਆਪਾਂ ਸ਼ਰਾਬ ਦੇ ਠੇਕਿਆਂ ਦੇ ਸਿੱਖ ਭੁੱਕੀਆਂ ਦੇ ਸਿੱਖ ਤੰਬਾਕੂਆਂ ਦੇ ਸਿੱਖ ਸਿੱਖ ਤਾਂ ਉਹ ਨੇ ਜਿਹੜੇ ਗੁਰੂ ਦੇ ਬਚਨ ਦੇ ਮੁਤਾਬਕ ਚੱਲਦੇ ਨੇ ਸਤਿਗੁਰੂ ਪਾਤਸ਼ਾਹ ਲੱਗੇ ਕਰਨ ਸਿੱਖੋ ਉਹ ਇੱਕ ਗੁਲਾਬ ਦਾ ਫੁੱਲ ਟੁੱਟਾ ਸੀ ਇੱਕ ਗੁਲਾਬ ਦਾ ਫੁੱਲ ਟੁੱਟਾ ਸੀ ਸਤਿਗੁਰੂ ਪਾਤਸ਼ਾਹ ਵੱਲੋਂ ਸਜਾ ਮਿਲੀ ਹੁਕਮ ਹੋਇਆ ਸਾਰੀ ਜ਼ਿੰਦਗੀ ਚੁੱਗ ਦੀਆਂ ਕੰਨੀਆਂ ਸੰਭਾਲ ਕੇ ਤੁਰਦਾ ਹੋਏ ਜੇ ਅਸੀਂ ਤੁਹਾਡੇ ਆਖੇ ਲੱਗ ਕੇ ਮਾਫ਼ ਕਰ ਚੁੱਗ ਦੀਆਂ ਕੰਨੀਆਂ ਛੱਡ ਦਿੱਤੀਆਂ ਇੱਕ ਬਚਨ ਮਾਫ਼ ਕਰਨਾ ਇੱਕ ਫੁੱਲ ਟੁੱਟਣ ਦੀ ਸਜ਼ਾ ਮਿਲੀ ਸੀ ਸਾਰੀ ਜ਼ਿੰਦਗੀ ਚੋਗੇ ਦੀਆਂ ਕੰਨੀਆਂ ਫੜ ਕੇ ਤੁਰਨ ਦੀ ਜੇ ਆਪਾਂ ਕਹਿੰਦੇ ਜੇ ਮੈਂ ਗੁਰੂ ਦਾ ਬਚਨ ਮੰਨਿਆ ਸਿੰਘੋ ਤੇ ਮਾਫ਼ ਕਰਨਾ ਇਸ ਗੱਲ ਦਾ ਜਵਾਬ ਕੌਣ ਦੇਵੇਗਾ ਸਾਰੀ ਜ਼ਿੰਦਗੀ ਚੋਗਾ ਫੜ ਕੇ ਤੁਰਦੇ ਰਹਿ ਸੁਣੀਏ ਮੰਨੀਏ ਮਨ ਕੀਤਾ ਭਾਓ ਅੰਤਰਗਤ ਤੀਰਥ ਮਨ ਨਾ ਸੁਣ ਕੇ ਮੰਨਿਆ ਤੇ ਮੰਨ ਕੇ ਕੀਤਾ ਸਤਿਗੁਰੂ ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਗੁਰੂ ਕੇ ਸੰਗਤ ਗੁਰੂ ਅੰਗਦ ਦੇ ਮਰਦ ਚਰਨਾਂ ਵਿੱਚ 12 ਵਰੇ ਦਰਿਆਏ ਵਿਆਸਾ ਤੇ ਪੁੱਠੇ ਪੈਰੀ ਜਲ ਲੈਣ ਵਾਸਤੇ ਜਾਣਾ ਪੁੱਠੇ ਪੈਰੀ ਸਿੱਧੇ ਪੈਰੀ ਜਲ ਲੈ ਕੇ ਆਉਣਾ ਤੇ ਸੇਵਾ ਕਹਿੰਦਾ ਗੁਰੂ ਕੇ ਸੰਗਤ ਸੇਵਾ ਜ਼ਿੰਦਗੀ ਚ ਤਿੰਨ ਭੱਬੇ ਆਏ ਬਾਬਾ ਅਮਰਦਾਸ ਮਰ ਦੀ ਜ਼ਿੰਦਗੀ ਚ ਤਿੰਨ ਭੱਬੇ ਗੁਰੂ ਅਮਰਦਾਸ ਮਰ ਦੀ ਜ਼ਿੰਦਗੀ ਚ ਭੱਬਾ ਭਲਾ ਹੋਵੇ ਭੱਬਾ ਭੈਣ ਜੀ ਤੇ ਜੇ ਕਿਤੇ ਗਲਤੀ ਹੋ ਗਈ ਤੇ ਭੱਬਾ ਭੁੱਲ ਗਿਆ ਜੀ ਮੈਂ ਭੁੱਲ ਗਿਆ ਗੁਰੂ ਇੱਕ ਸੀ ਇੱਕ ਰਿਹਾ ਨੌ ਸਰੂਪਾਂ ਦੇ ਵਿੱਚ ਤਾਂ ਗੁਰੂ ਸਿੱਖ ਰੂਪ ਹੋ ਕੇ ਵਿਚਰਿਆ ਜਿਹੜਾ ਸਾਰੇ ਗੱਜ ਵੇਖ ਕੇ ਪੜ੍ਹਨਾ ਖਾਲਸਾ ਜੀ ਆਪੇ ਸਾਰੀਆਂ ਰੰਗਾਂ ਦੇ ਵਿੱਚ ਖੇਡਦਾ ਆਪੇ ਪਿਆਰਾ ਇੱਕ ਰੰਗ ਹੈ ਇੱਕ ਰੰਗ ਹੈ ਸਾਰੇ ਰੰਗਾਂ ਦੇ
मेरे प्यारे अप प्यारा एक रंग है पावे नानका साई गल चंगी सानू नौ सरूपां दे विच सिक्खी दे सिधांत दसे आप चल के दसिया कहिंदे गुरु की संगत गुरु अंगद मर्द चरणां विच रह के हजूर दी खुशी प्राप्त कीती हजूर दा बचन मन के सारी सारी रात किली दे ना केस बन के ना गुरु की संगत 62 वरे दी उम्र विच गुरु शरण विच गए ते 74 साल दी उम्र च गुरता गुरगद्दी प्राप्त कीती रात दे समय किल्ली नूं फड़ के ते किल्ली दे नाल केस बन के सारी सारी रात गुरु के संग जिहड़ा बचदा समां सी गुरु किसे स्मरण करदे रहे उस माफ करना एक समां आया जद कहिंदा गुरता गुरगद्दी प्राप्त हो गई ते गुरु साहिब दे चरणां विच इक जोगी आया जोगी गुरता गुरगद्दी प्राप्त हो गई कई बार असि देखते हैं बड़े बड़े भुलते देखे ने खालसा जी कोई चार कौड़ियां देख के भुल गया गुरु कोई थोड़ी प्रभता आ गई तां भुल गया बल्ले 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 गुरु तो सानू गड्डी का पंजवां टायर समझिया सी गुरु घर आना था सारा दिन डॉक्टर की दुकान के अगू दी लंघ जाओ कदे डॉक्टर का ख्याल आया डॉक्टर का ख्याल तो उदू आउंदा जदू आपां बीमार हो जांदे सारा दिन काम कर करदे कदे रोटी का ख्याल आया रोटी का ख्याल तो उदू आउंदा जदू भुख लगदी सारा दिन काम करी जाओ पानी का ख्याल आउंदा पानी का ख्याल तो उदू आउंदा जदू प्यास लगदी ओ गुरु का ख्याल तो सानू उदू आउंदा जदू कोई मतलब पैंदा जदू कोई मतलब पैंदा तदे कबीर जी ने कहा ना काम परे तो सिमरी काम परे तो कहिंदा जिवें तैनूं वक्त पैंदा विपता पैंदी उदों उहनूं याद करदा ऐसा सिमरो नित कहिंदा जे तूं इवें जाप करे ना जिवें तैनूं कोई विपता पैंदी कोई मतलब पैंदा कोई स्वार्थ पैंदा कोई काम पैंदा कहिंदा जे इवें रोज सिमरे फिर ते कहिंदा तेरा वासा अमरापुर जिहनूं कहिंदे अविनाशी पदवी नूं भुकुंठां च तेरा वासा हो जाए पर असीं तां मतलब नूं सिमरदे कदी टिप्पणी का ख्याल आया उदू आउंदा जद टायर पंचर होता कहिंदा करके दिखाउंदे रहे कह दिओ वाहिगुरु एक बारी फिर कह दिओ वाहिगुरु करके दिखाउंदे रहे पातशाह गुरमत करनी का मार्ग है एक कथनी का मार्ग एक कथनी का मार्ग एक कथनी का मार्ग नहीं है करनी का मार्ग करनी का कहिंदा गुरु प्यारे गुरता गुरगद्दी प्राप्त हो गई सतगुरु गुरु अमरदास जी महाराज
गुरु नानक दी गुरता गुरगद्दी ते सुभाए मान ने, पर कहिंदे जदों अमृत वेले उठना ना ते केस फिर किली ना बन के, केस फिर किली ना बन के उसे तरह ही आत्म चिंतन करना। ओ तां निरंकार सी, उहदा पूरने पौणे सी, उहनां तां दसणा सी माफ करना गुरु की संगत। कहिंदे महाराज गुरु अमरदास मरदे दरबार विच इक जोगी आया, जोगी इन्हे आके गुरु अमरदास मरदे चरणां च बेनती कीती, गरीब नवाज मेरा एक शंका, नमस्कार करते बेनती कीती। पाशा कहिंदे की शंका? इन्हे आख्या महाराज जदों गुरता गुरगद्दी प्राप्त नहीं सी होई उदों आप जी अमृत वेले किली दे नाल अपने केस बन के ना महाराज जी सारी सारी रात होके सारी सारी रात खड़े होके सिमरन करते सी। महाराज हुण तां आप जी नूं गुरता गुरगद्दी प्राप्त हो गई आ, गरीब नवाज हुण तां आप जी नूं गुरता गुरगद्दी प्राप्त हो गई आ, कृपा करके दसो आप जी नूं हुण किली ना केस बन के सिमरन करन दी की लोड़ आ, किली ना केस बनन दी की लोड़ आ, मेरा आ शंका। गुरु अमरदास जी कहिंदे ओए सुन, कहिंदा जिवें कोई गरीब पुरश ना किसे शाहूकार दा रेता छांडदा हुंदा सी, रेता टका मजदूरी लैंदा सी सारा दिन, उस जमाने च टका बड़ा बनदा। गुरदेव कहिंदे रेता छांडदा हुंदा सी, टका मजदूरी लैंदा, एक दिन उस गरीब नूं रेता छांडदे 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 रेते दे विच्चों लाल मिल गया। लाल हुण लाल बड़ा कीमती हुंदा, लाल दी कृपा करके गरीब पुरश करोड़ापति हो गया। किते कोठियां, किते महल पाले, किते उन्हें बाग बगीचे लाले, किते बिजनेस स्टार्ट कर ले। मार कहिंदे जोगी नाथ ओ बड़ा अमीर हो गया, पर ओ जो गरीब रेता छाणदा सी लाल मिलिया, लाल दी कृपा करके अमीर हो गया, ओ फिर रेता छाणिया करे, ओ फिर रेता छाणिया करे। उस किसे गरीब पुरश नूं जिहड़ा रेता छन करके लाल मिलिया ते लाल दी कृपा करके अमीर बनिया, उस अमीर नूं किसे ने पुछिया सेठ जी इह ते उस समें दी गल है जदों तुसीं गरीब सी, तुसीं रेता छानदे सी, तुसीं रेता छानदे सी जदों गरीब सी रेता छानदे सी, माफ करना। आखिया जी हुण तां तुसीं, उस शाहूकार नूं आखिया जी हुण तां तुसीं अमीर हो गया, तुहानूं रेता छानण दी की लोड़ आ। उस अमीर ने जवाब दिता जिहड़ा गरीब तों अमीर बनिया सी, उहने जवाब दिता स्याणे पुरश नूं सज्जणा मैं रेता इस करके छानदा कि मेरी गल ही रेते तों बणी सी, मेरी गल ही रेते तों बणी सी। गुरु अमरदास जी कहिंदे कहिंदे जोगी नाथ असीं हुण वी किली ना केस बन के इस करके सिमरन करदे हां कि साडी गल ही इत्थों बणी सी। कहदे वाह ਸਾਡੀ ਗੱਲ ਹੀ ਉਸ ਇੱਥੋਂ ਬਣੀ ਸੀ, ਗੱਲ ਅੱਜ ਬਣਾ ਲਓ ਤਾਂ, ਗੱਲ ਤਾਂ ਕੱਲ ਨੂੰ ਬਣਾ ਲਓ ਤਾਂ, ਗੱਲ ਪਰਸੋਂ ਬਣਾ ਲਓ ਤਾਂ, ਗੱਲ ਬਣਨੀ ਹੈ ਤੁਹਾਡੀ ਗੁਰੂ ਦਾ ਬਚਨ ਮੰਨ ਕੇ, ਤੇ ਗੁਰੂ ਦਾ ਬਚਨ ਹੈ ਜਿਹੜਾ ਉਹ ਇਹ ਆ ਨਾਮ ਜਪੀਏ ਤੰਦੂਰ ਹੁੰਦਾ ਦੁਖੜੇ ਸੇਵਾ ਕਰਕੇ ਮਨ ਪਾਈ ਤੈ ਜਪੀਏ ਤੰਦੂਰ ਹੁੰਦਾ नाम जपिए दूर होते दुखड़े सेवा करके मान पाई दे, नाम जपिए दूर होते दुखड़े सेवा करके मान पाई दूर होते दुखड़े सेवा करके सेवा करके मन पाईंदा जपिए तंदूर हुंदा सेवा करके मन पाईंदा नाम जपिए तंदूर हुंदा सेवा करके मान पाई ना।
गुरु प्यार सेवक कर मान पाई दे मेरे प्यारे सेवक कर मान पाई दे बाबा बाबा सेवा करके मान पाई दे सेवा करके मान पाई दे ओ बाबा बाबा सेवा करके मान पाई दे सेवा करके मान पाई दे ओ बाबा बाबा सेवा करके मान पाई दे जब भी सेवा करके मान पाई जपिए तंदूर हुंबे सेवा करके मान पाई दे ओ सेवा करके मान पाई दे नाम जपिए तंदूर हुंबे सेवा करके मान पाई दे दुनिया सेव कमाई है ता दरगे बैसर पाई है पहला करके दस्या करके सदा खुश रहिंदा सी मराशी दी रबाब उत्ते अमृत वेला उठना आप बैठना इशनान करके मर्दाने ने कीर्तन शुरू कर देना क्यों आकर रेत आहार कर रोड़ा दी गुर करी विशाई माफ करना पारी करी तपस्या गुरु की संगत वड्डे भाग हरसों बन आई गुरु की संगत सतगुरु गुरु नानक देव महाराज जी सानू दर्शन वास्ते करदे रहे सानू दर्शन वास्ते करदे रहे मास्टर तां पढ़िया हुंदा पर अपने बच्चों नूं पढ़ाउण वास्ते मास्टर नूं अपना बोला लाउणे पैंदे चाक फड़ना पैंदा भला गुरु नानक ने किहदा नाम जपना सी कह दिओ गुरु नानक तां है ही नाम रूप सी गुरु नानक तां परमेश्वर सी रब सी पर गुरु की संगत अक रेत आहार कर गुरु की संगत रोड़ा दी गुरु करी विशाई और बल्ले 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 भारी करी तपस्या वड्डे भाग हरसू बने आई पाशाह ने जंगलां च बैंदे सतगुरु गुरु कलगीधर पाशाह रात दा समा आनंदपुर दी धरती ते 52 कवियां दा मन्ने कवि भाई नंद लाल घोड़ियां दे उत्ते वेले च पहरे दी ड्यूटी दिंदे ने कह दिओ वाहेगुरु कह दिओ वाहेगुरु आपां तां गोलकां दी ड्यूटी दिंदे आ आही ने जिहड़े सब कुछ छड्ड के तुर पैंदे ने आही ने बनाया लो समान अगे फिर तुर पा आपां नूं जे बनाउणे पैंदे ते पता नहीं अपना की हाल हुंदा सतू तां बनाए नहीं संभाले जांदे कह दे वाहेगुरु कहिंदा गुरु किसंद कलगीधर पातशाह ते गल तू चली सी चंद्रमा दी अपनी कोई रोशनी नहीं चंद्रमा सूरज तू रोशनी लैंदा गुरु की कम करदा एक बारी कह दे वाहेगुरु माफ करना गुरु की बलिहारी गुर अपने द्योहारी सदवार जिन मानस ते देवते की एक करतना लागी वार गुरु बंदे नु देवता बना देता जैसो चंदा उगवे सुर चढ़े हयारे ते चन्न हो दिया गुरबण कोर अंधार 52 कवियां दे कवि मन्ने कवि भाई साहब भाई नंद लाल जी घोड़िया दे तबेले च पहरा दिंदे ने कलगीधर पातशाह ਪਿੱਠ ਵਿੱਚ ਸਲਾਣਿਆਂ ਦਾ ਢਾਸਣਾ ਲਾਇਆ ਕਦੇ ਚੌਂਕੜਾ ਮਾਰ ਕੇ ਬਹਿੰਦੇ ਕਦੇ ਸੱਜਾ ਚਰਨ ਅੱਗੇ ਕਰ ਲੈਂਦੇ ਮਾਫ ਕਰਨ ਫਿਰ ਉਹਨੂੰ ਇਕੱਠਾ ਕਰਦੇ ਖੱਬੇ ਚਰਨ ਨੂੰ ਅੱਗੇ ਕਰ ਦਿੰਦੇ ਫਿਰ ਇਕੱਠਾ ਕਰਦੇ ਭਾਈ ਨੰਦ ਲਾਲ ਜੀ ਦੇਖ ਰਹੇ ਨੇ ਵੀ ਮਹਾਰਾਜ ਰਾਮ ਕਿਸ ਸਮੇਂ ਕਰਦੇ ਹੋਣਗੇ ਉਹ ਤਾਂ ਉਹ ਵਸਤਾ ਨਾ ਤਾਂ ਉਹ ਗਲਾ ਭੁੱਖਾ ਹੈ ਮਨ ਚੜਿਆ ਦਸਵੇਂ ਆਕਾਸ਼ ਭਾਈ ਨੰਦ ਲਾਲ ਸੋਚਦਾ ਵੀ ਗੁਰੂ ਸਾਹਿਬ ਰਾਮ ਕਦੋਂ ਕਰਦੇ ਹੋਣਗੇ ਤੇ ਜੇ ਗੁਰੂ ਸੌ ਗਿਆ ਤੇ ਫਿਰ ਬਾਕੀਆਂ ਦਾ ਕੀ ਬਣੂਗਾ ਜੇ ਗੁਰੂ ਸੁੱਤਾ ਹੁੰਦਾ ਤੇ ਮੱਖਣ ਸ਼ਾਹ ਦਾ ਬੇੜਾ ਬੰਨੇ ਲੱਗ ਸਕਦਾ ਸੀ ਬੋਲਦੇ ਨਹੀਂ ਲੱਗ ਸਕਦਾ ਸੀ ਕਿਤੇ ਸਮਾਂ ਬੜਿਆ ਤੇ ਵਿਚਾਰ ਕਰਾਂਗਾ ਖਾਲਸਾ ਜੀ ਗੁਰੂ ਜਾਗਦਾ
तो गुरु की संगत भाई नंद लाल जी देख रहे भी महाराज राम कदू करते हो जो बजे रात एक कहते पातशाह उठते उठ के इनान सुकेसी इनान करके ना अपने आसन से आके फिर बैठ जाते नंद लाल देखते रहे भाई नंद लाल जी देखते रहे जो भाई नंद लाल जी देखते रहे गुरु किसम पातशाह सुकेसी इनान करके चौंकड़ा मार के ना अपने आसन से आके बैठ जाते हैं जो बजे चार अजूर उठ के गुरु किसम आसा की वारत कीर्तन चले गए जाके बैठे भाई नंद लाल सारी रात देखता रहा भी महाराज राम कदू करते हो जद दिन चढ़िया तो दूजे दिन कलगी पातशाह जी के दरबार लगे ने भाई नंद लाल गुरु साहब के दर्शन करने वास्ते जाता डरते डरते भी महाराज कहते झिड़कन ना भी राती साढ़े वाल की झाकदा सर कहते भाई नंद लाल जी दशमेश जी के चरणों च गए तो पातशाह लगे कह नंद लाला नमस्कार करके खड़ा हो गया कहते नंद लाला राती की देखता राती की देखता सी साढ़े वाल की झाकदा सी बिल्ली वांगू बिटर बिटर के भाई नंद लाल जी ने बेनती की महाराज मैं तो आ देखता सी गुरु साहब कहते की देखता सी की देखता इन्हें आख्या महाराज मैं देख रहा सी कि संसार के भले वास्ते दुनिया के भले वास्ते कलगी पातशाह ब्रह्म ज्ञान रूपी सूरज की तरह चमक रहे ने जाग रहे ने पर जिन्होंने इस ब्रह्म ज्ञान रूपी सूरज तो रोशनी लैनी सारा संसार सुत्ता पे सारा ही सुत्ता पे माफ करना सारा सुत्ता पे कलगी पातशाह जी भाई नंद लाल नूं कहिंदे नंद लाला और की देखिए तो भाई नंद लाल जी कहिंदे और तुसीं कृपा कर दो कृपा करके दसो भी तुसीं सारी रात जागदे हो कादे लई गुरुदेव कहते मैं सारी रात इस करके जागदा जेड़े रात को उठ के ना बाणी ना जुड़ते सिमर ना जुड़ते माफ करना मैं उन्होंने मन ज्ञान का प्रकाश करता खालसा जी जे आप उठे ही ना जे आप उठे ही ना जे आप उठे ही ना जे आप सुते रह गए प्रकाश तत्व कह दाती साहब समझिया प्रीत जी कहते पहले पैरे फुलना पहला कली बनती फिर फुल बनता फुल तो बाद फल बनता फुल तो बगैर फल नहीं बनता बनता बोलते अमृत वेला तुहाडा की ख्याल है कि अमृत वेला सवेरे तड़के चार बजे शुरू होता अमृत वेले की तैयारी शाम के समय शुरू हो जाती है तो जे रात के बारह एक बजे तक शराबा पीते रहे तो दो बजे तक नहीं जग लगे पहले पैरे फुलड़ा फल पी पछा रात समय सिर गुरमुख ने चिड़े अनपणी छक के दो घड़िया करते ने राम अजे कहते नींद आती नींद आपे आनी इंज करो एक दो दिन ही कर लो दो दिन इको दिन ही कर लो रात शाम के पांच बजे अनपणी छक के ना खालसा दी रात नूं कोई प्रशादा पानी ना छको दुधा गिलास छक लो आराम करने वास्ते समय सर लेट दो जे तो सारी रात नींद आ जाए तो खालसा दी भेवे वाला ना कह दो नक लंत कह दो खालसा जी पर असीं खाणा ही उस समय खालसा जी माफ करना गुरु की संगत खाणा ही उस समय जिस समय साडी अख नहीं खुलनी पर कहिंदे गुरु की सो पहले पैरे फुलना फल भी पछा रात पिछली रात फल लगते ने जिहड़े जागदे पर जो जगन जो जगन लहन से साई कन्नू दात जेड़े जागदे रब पासू रबी दाता प्राप्त करते हैं कल की तर कहते मैं उन्होंने हिरदे प्रकाश कर दो जेड़े जागदे पर सज्जन एक ता पातशाह कहते फरीदा गल तो तेरी ठीक है ये दाता जागदियां नूं मिलदियां ने पर फरीदा ये जरूरी नहीं कि जागदे प्राप्त कर सकन मर के दाती साहब सदियां क्या चले तस नाल ते रब दियां दातां ने इहदे अगे किसे दा चारा नहीं एक जगंदे नाल हन एक जगंदे नाल हन शराबी पी ढाई बजे तक शराबा पींदे ने जागदे नहीं लै सकदे चोर चोरियां करदे ने जागदे नहीं लै सकदे रोगी सारी रात जागदे ने जागदे रब दियां दातां नहीं लै सकदे माफ करना
माड़े कर्म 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 करने वाले सारी रात जागते ने प्राप्त दिया दाता प्राप्त नहीं कर सकते कहते एक जगत दे ना लहन एक ना सुत्या दे उठाल जिन्होंने शाम दे समय तैयारी की होंगी समय सिर अन्न पानी छक के दो घड़ियां कर देने आराम फिर उन्होंने गुरु वाजा मारता उठो उठो सिखा भाई जोगा विश्वा दे द्वारे ते जदू पंजवी पौड़ी तक खड़ा सी और सिंगर भुलियो ना आ चार पांच गल्लां ना भुलियो सौ रब दी दस गुरु ग्रंथ दी हुरी जी कहिंदा सौ रब दी तुहाडा भला दा की तुहाडियां गुणां दा भला हो जाएगा चार पांच गल्लां ना भुलियो वाहिगुरु एक एक गल ना भुलियो कि फर्स्ट ऑफ ऑल आई एम सिख मैं सिख हां मैं सिख हां दास सिख है ਸਿੱਖੀ ਦਾ ਸੂਲਾਂ ਨੂੰ ਨਾ ਭੁੱਲੀ ਅੰਮ੍ਰਿਤ ਨਾ ਭੁੱਲੀ ਅੰਮ੍ਰਿਤ ਵੇਲਾ ਨਾ ਭੁੱਲੀ ਨਿਤਨੇਮ ਨਾ ਭੁੱਲੀ ਰਾਰਾ ਸਦਾ ਸਮੇਂ ਨਾ ਭੁੱਲੀ ਉਹ ਮੰਗ ਲਓ ਝੋਲੀਆਂ ਅੱਡ ਕੇ ਮੰਗ ਲਓ ਮੰਗ ਲਓ ਇਹ ਪਾਤਸ਼ਾਹ ਸੁਣਦਾ ਹੋਏ ਜੇ ਗੁਰੂ ਗ੍ਰੰਥ ਸਾਹਿਬ ਸੁਣਦਾ ਨਾ ਹੁੰਦਾ ਸਾਡੀਆਂ ਅਰਦਾਸਾਂ ਕਿਵੇਂ ਪੂਰੀਆਂ ਜੇ ਪਾਤਸ਼ਾਹ ਦੇਖ ਕੇ ਦੇਖਦੇ ਵੀ ਨੇ ਜੇ ਦੇਖਦੇ ਨਾ ਹੁੰਦੇ ਮਾਫ ਕਰਨਾ ਗੁਰੂ ਕੀ ਸੰਗਤ ਸਾਡੇ ਤੇ ਪਾਤਸ਼ਾਹ ਬਖਸ਼ਿਸ਼ਾਂ ਕਿਵੇਂ ਕਰਦੇ ਉਹ ਸੱਜਣੋ ਮੰਗ ਲੋ ਝੋਲੀ ਅੱਡ ਕੇ ਮੰਗ ਲੋ ਦੁਨੀਆਂ ਦੇ ਬੜਾ ਝੂਠੇ ਪਦਾਰਥ ਮੰਗਦੇ ਹੋ ਅੱਜ ਮੰਗ ਲੋ ਮਹਾਰਾਜ ਕਿਰਪਾ ਕਰੋ ਮੇਰੀ ਝੋਲੀ ਚ ਅੰਮ੍ਰਿਤ ਪਾ ਦਿਓ ਮੇਰੀ ਝੋਲੀ ਚ ਅੰਮ੍ਰਿਤ ਵੇਲਾ ਪਾ ਦਿਓ ਅੰਮ੍ਰਿਤ ਵੇਲੇ ਦਾ ਨਿਤਨ ਪਾ ਦਿਓ ਨਾਮ ਪਾ ਦਿਓ ਮੇਰੀ ਝੋਲੀ ਚ ਸੇਵਾ ਪਾ ਦਿਓ ਸਿਮਰਨ ਪਾ ਦਿਓ ਮੇਰੀ ਝੋਲੀ ਦੇ ਵਿੱਚ ਆਪਣੀ ਬੰਦਗੀ ਦੀ ਖੈਰ ਪਰ ਸੱਜਣੋ ਜਿਹੜਾ ਧਿਆਨ ਦੇਣਾ ਪਵੇਗਾ ਗੁਰੂ ਕਿਸੰਗ ਪਾਤਸ਼ਾਹ ਕਹਿੰਦੇ ਪਾਤਸ਼ਾਹ ਵਾਜਾ ਮਾਰਦੇ ਨੇ ਉਹ ਇੱਕ ਨਾ ਇੱਕ ਜਗਤ ਤੇ ਨਾ ਲਹਨ ਇੱਕ ਨਾ ਸੁੱਤਿਆਂ ਦੇ ਉਠਾਲ ਸੁੱਤਿਆਂ ਨੂੰ ਵਾਜਾ ਮਾਰਦਾ ਗੁਰੂ ਉਹ ਜਾਗ ਹੋਏ ਜਾਗੋ ਸਿੰਘ ਪਹੁੰਚੋ ਹੁਸ਼ਿਆਰਪੁਰ ਦੀ ਧਰਤੀ ਤੇ ਭਾਈ ਜੋਗਾ ਕਿਰਪਾ ਸੀ ਨਾ ਭੁੱਲਿਓ ਜਦੋਂ ਗੁਰੂ ਦਾ ਬਚਨ ਯਾਦ ਸੀ ਯਾਦ ਉਦੋਂ ਲਾਵਾਂ ਛੱਡ ਦਿੱਤੀਆਂ ਜਦੋਂ ਗੁਰੂ ਦਾ ਬਚਨ ਭੁੱਲ ਗਿਆ ਉਦੋਂ ਇੱਕ ਵੇਸਵਾ ਦੇ ਦੁਆਰੇ ਖੜ ਗਿਆ ਜਿਹੜਾ ਗੁਰੂ ਦਾ ਬਚਨ ਯਾਦ ਕਰੂਗਾ ਜਿਹੜਾ ਗੁਰੂ ਦੇ ਬਚਨ ਨੂੰ ਯਾਦ ਰੱਖੂਗਾ ਗੁਰੂ ਉਹਨੂੰ ਸਾਰੇ ਬੰਧਨਾਂ ਤੋਂ ਯਾਦ ਰੱਖੂਗਾ ਜਿਹੜਾ ਗੁਰੂ ਦੇ ਬਚਨਾਂ ਨੂੰ ਭੁੱਲੂਗਾ ਚਾਹੇ ਤੁਸੀਂ ਹੋ ਜਾਂ ਮੈਂ ਹਾਂ ਉਹ ਅੱਜ ਨਹੀਂ ਕੱਲ ਨਹੀਂ ਪਰਸੋਂ ਤਰਸੋਂ ਜ਼ਰੂਰ ਇੱਕ ਦਿਨ ਮਿੱਟੀ ਚ ਰੁਲੂਗਾ ਖਾਲਸਾ ਗੁਰ ਕਾ ਬਚਨ ਬਸੇ ਜੀ ਗੁਰ ਕਾ ਬਚਨ ਪੜੋ ਗੁਰ ਕਾ ਬਚਨ ਬਸੇ ਜੀ ਨਾਲੇ ਕਦੇ ਸਾਡੇ ਤੇ ਕਿਰਪਾ ਹੋ ਜਾਏ ਅਸੀਂ ਗੁਰੂ ਦਾ ਬਚਨ ਨਾ ਭੁੱਲੀਏ ਕਹਿੰਦੇ ਸੱਜਣੋ ਸਾਡੀ ਤੇ ਇੱਕੋ ਹੀ ਥਾਂ ਬਹਿਣਦੀ ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸ਼ਾਹੋ ਜਿਸ ਪਾਸ ਬੈਠੇ ਆ ਸੋਹੀ ਹੈ ਗਲ ਚ ਗਾਤਰਾ ਪਾਇਆ ਹੋਵੇ ਤੇ ਨਾਈ ਦੀ ਦੁਕਾਨ ਤੇ ਬੈਠਾ ਸਿੱਖ ਸੋਭਾ ਨਹੀਂ ਦਿੰਦਾ ਸਿੱਖ ਕਿਤੇ ਬੈਠਾ ਹੋਵੇ ਸ਼ਰਾਬ ਦੇ ਠੇਕੇ ਤੇ ਗਲ ਗਾਤਰਾ ਪਾਇਆ ਹੋਵੇ ਚੰਗਾ ਨਹੀਂ ਲੱਗਦਾ ਕਿਤੇ ਮਾੜੀ ਥਾਂ ਤੇ ਬੈਠਾ ਹੋਵੇ ਤੇ ਚੰਗਾ ਨਹੀਂ ਲੱਗਦਾ ਅੱਜ ਕੱਲ੍ਹ ਦੇ ਪਿੰਡਾਂ ਦੇ ਵਿੱਚ ਇੱਕ ਹੋਰ ਹੀ ਰਿਵਾਜ ਨਵਾਂ ਸ਼ੁਰੂ ਹੋ ਗਿਆ ਆ ਬਾਬੇ ਓਏ ਉਹ ਦਇਆ ਸਿੰਘ ਅਠੌਤਰੀ ਪਕੜ ਮਾਲਾ ਦਇਆ ਸਿੰਘ ਅਠੌਤਰੀ ਪਕੜ ਮਾਲਾ ਤੇ ਸੁੱਤੇ ਰੁੱਸੇ ਰੱਬ ਨੂੰ ਫੇਰ ਮਨਾਉਣ ਲੱਗਾ ਦਇਆ ਸਿੰਘ ਅਠੌਤਰੀ ਪਕੜ ਮਾਲਾ ਰੁੱਸੇ ਰੱਬ ਨੂੰ ਫੇਰ ਮਨਾਉਣ ਲੱਗਾ ਉਹ ਬੁਢਾਪਾ ਉਮਰ ਤੇ ਨਾਮ ਜਪਣ ਦੀ ਉਮਰ ਹੈ ਜੇ ਬਚਪਨ ਚ ਕੁਝ ਨਹੀਂ ਕੀਤਾ ਜਵਾਨੀ ਚ ਕਰ ਲਓ ਜੇ ਜਵਾਨੀ ਚ ਨਹੀਂ ਕੁਝ ਕੀਤਾ ਉਹ ਰਹਿੰਦੀ ਕਸਰ ਬੁਢਾਪੇ ਚ ਕੱਢ ਲਓ ਇਹਨਾਂ ਬਾਬਿਆਂ ਨੇ ਮਾਲਾ ਤੇ ਕੀ ਫੜਨੀ ਸੀ ਇਹਨਾਂ ਨੇ ਤਾਸ਼ ਫੜ ਲਿਆ ਤਾਸ਼ ਉਹ ਖੇਡਦੇ ਵੀ ਪਤਾ ਕਿੱਥੇ ਨੇ ਗੁਰਦੁਆਰੇ ਦੇ ਅੱਗੇ ਖੇਡਦੇ ਵੀ ਕਿੱਥੇ ਨੇ ਗੁਰਦੁਆਰੇ ਦੇ ਅੱਗੇ ਸੱਜਣ ਉਹ ਪੰਜਵੀਂ ਪੌੜੀ ਤੇ ਖੜਾ ਪਾਤਸ਼ਾਹ ਸੱਤਵੀਂ ਪੌੜੀ ਤੇ ਖੜਾ ਕਿਉਂਕਿ ਗੁਰੂ ਸਿੱਖ ਦੀ ਪ੍ਰਤਪਾਲ ਕਰਦਾ ਸਤਿਗੁਰੂ ਸਿੱਖ ਕੀ ਕਰੇ ਪ੍ਰਤਪਾਲ ਸੇਵਕ ਕੋ ਗੁਰ ਸਦਾ ਦਿਓ ਤੇ ਭਾਈ ਜੋਗਾ ਜਦੋਂ ਪੰਜਵੀਂ ਪੌੜੀ ਤੋਂ ਅੱਗੇ ਜਾਂਦਾ ਤੇ ਪਾਤਸ਼ਾਹ ਖੂਲਾ ਮਾਰਦੇ ਅੱਧੀ ਜਾਣ ਤੋਂ ਦੀ ਉੱਥੇ ਹੀ ਕੱਢਤੀ ਸਮਰੱਥ ਸੀ ਕੌਣ ਹੈ ਤੂੰ ਕਿੱਥੇ ਜਾਣਾ ਤੂੰ
अपनी थां ना भुलियो, एक धारना पढ़ लो तेरा शायद साडे अंदर बाड़ी जाए, साडे अंदर गल बह ही जाए, साडी थां शराब दे ठेकियां दी थां तोड़ी है। गुरु चरणा विच बह के जिस पास बैठिया सोई है, जिस पास बैठिया सोई है, जिस पास बैठिया सोई है, सबना दा वसौ पातशाह कहिंदे। सिख सोंदा नी सतगुरु शरण बिना, सतगुरु शरण बिना, सिख सोंदा नी सतगुरु शरण बिना, पास बैठिया सोही है, सबना दा वसाहो। ਕਹਿੰਦਾ ਪਾਤਸ਼ਾਹ ਨੇ ਖੰਗੂ ਰਾਮ ਮਾਰਿਆ, ਖੰਗੇ ਉਹ ਪੰਜਵੀਂ ਪੌੜੀ ਤੇ ਖੜਾ, ਗੁਰੂ ਸੱਤਵੀਂ ਪੌੜੀ ਤੇ ਖੜਾ। ਕਹਿੰਦਾ ਕੌਣ ਆ ਤੂੰ, ਕਿੱਥੇ ਚੱਲਿਆ, ਕਿਹਨੂੰ ਮਿਲਣਾ? ਕਹਿੰਦਾ ਜੀ ਬੇਸਵਾ ਨੂੰ ਮਿਲਣਾ। ਪਾਤਸ਼ਾਹ ਕਹਿੰਦਾ ਤੂੰ ਨੀ ਮਿਲ ਸਕਦਾ, ਬੇਸਵਾ ਦੇ ਘਰੇ ਕੋਈ ਅਮੀਰ ਪੁਰਸ਼ ਠਹਿਰੇ, ਥੱਲੇ ਉਤਰਿਆ ਪੌੜੀਆਂ ਤੂੰ, ਰਾਤ ਦੇ 12 ਵਜੇ ਤੇ ਦੂਜੀ ਵਾਰੀ ਫਿਰ ਚੜਿਆ ਚਬਾਰੇ ਤੇ। ਕਾਮ ਕ੍ਰੋਧ ਕਾਇਆ ਕੋ ਗੱਲ ਹੈ, ਜੂ ਕੰਚਨ ਸੁਹਾਗਾ ਢਾਲ, ਸੁਹਾਗੇ ਨੂੰ ਢਾਲਣ ਵਾਲਾ, ਮਾਫ ਕਰਨਾ ਸੋਨੇ ਨੂੰ ਢਾਲਣ ਵਾਲਾ ਸੁਨਿਆਰਾ, ਜਦ ਸੋਨੇ ਨੂੰ ਢਾਲਦਾ ਨਾ ਸੁਹਾਗਾ ਪਾ ਦਿੰਦਾ, ਬਸ ਸੋਨਾ ਪਾਣੀ ਵਰਗਾ ਬਣ ਜਾਂਦਾ, ਪਾਣੀ ਵਰਗਾ। ਜਿਵੇਂ ਸਾਧ ਸੰਗਤ ਸੋਨੇ ਨੂੰ ਸੁਹਾਗਾ ਗਾਲ ਕੇ ਰੱਖ ਦਿੰਦਾ, ਢਾਲ ਕੇ ਰੱਖ ਦਿੰਦਾ, ਇਸ ਤਰ੍ਹਾਂ ਅਸੀਂ ਚੰਦਰ ਵਰਗੇ ਸਰੀਰ ਨੂੰ ਇਹ ਕਾਮ ਕ੍ਰੋਧ ਦੋਵੇਂ ਇਹਦਾ ਸੱਤਿਆਨਾਸ਼ ਕਰਕੇ ਰੱਖ ਦਿੰਦੇ। ਜੂ ਕਾਮ ਕ੍ਰੋਧ ਕਾਇਆ ਕੋ ਗੱਲ ਹੈ, ਜੂ ਕੰਚਨ ਸੁਹਾਗਾ ਢਾਲੇ ਪਾਤਸ਼ਾਹ। ਜਦ ਦੂਜੀ ਵਾਰੀ ਚਬਾੜੇ ਤੇ ਚੜਿਆ, ਕਹਿੰਦਾ ਬੜਾ ਢੀਠ ਲੱਗਦਾ ਤੂੰ, ਤੈਨੂੰ ਯਕੀਨ ਨਹੀਂ ਆਇਆ? ਹੱਥ ਚ ਨੇਜਾ ਫੜਿਆ, ਭੇਸ ਬਦਲਿਆ ਹੋਇਆ, ਸਿੱਖ ਸੀ ਕਹਦੇ ਵਾਹਿਗੁਰੂ, ਜਿਹੋ ਪੂਤ ਕਪੂਤ ਹੋ ਬੋਰ ਪਿਤਾ ਕੋ, ਬੋਰ ਪਿਤਾ ਕੋ ਲਾਜ, ਸਿੱਖ ਸੀ, ਸਿੱਖ ਸੀ ਪਰ ਭਟਕ ਗਿਆ, ਭੂਲੇ ਮਾਰਗ ਜਿਨੇ ਬਤਾਇਆ, ਐਸਾ ਗੁਰਵਟ ਭਾਗੀ ਪਾਇਆ। ਕਹਿੰਦਾ ਤੈਨੂੰ ਤੇਰੇ ਤੇ ਅਸਰ ਨਹੀਂ ਹੋਇਆ? ਜਦੋਂ ਮੁੜਿਆ ਦੂਜੀ ਵਾਰੀ ਵੀ ਵਾਪਸ, ਤੀਜੀ ਵਾਰੀ ਜਦ ਰਾਤ ਦੇ ਵੱਜੇ ਨਾ 1:30-2 ਵਜੇ ਦਾ ਸਮਾਂ, ਤੁਹਾਡਾ ਕੀ ਖਿਆਲ ਹੈ ਕਿ ਬੰਦਾ ਗੋਲੀ ਨਾਲ ਹੀ ਮਰਦਾ? ਤੁਹਾਡਾ ਕੀ ਖਿਆਲ ਹੈ ਕਿ ਬੰਦਾ ਬੰਦੂਕ ਨਾਲ ਹੀ ਮਰਦਾ, ਤੋਪ ਨਾਲ ਹੀ ਮਰਦਾ? ਤੁਹਾਡਾ ਬੰਦਾ, ਤੁਹਾਡਾ ਕੀ ਖਿਆਲ ਹੈ ਕਿ ਬੰਦਾ ਤਲਵਾਰ ਨਾਲ ਹੀ ਮਰਦਾ? ਬੰਦਾ ਲਾਂਤ ਨਾਲ ਵੀ ਮਰ ਜਾਂਦਾ, ਖਾਲਸਾ ਬੰਦਾ ਬੇਸ਼ਰਮੀ ਨਾਲ ਵੀ ਮਰ ਜਾਂਦਾ, ਗੁਰਦੇਵ ਨੇ ਆਖਿਆ ਪ੍ਰੇਮੀਆਂ ਤੇਰਾ ਸਿਰ ਤੇ ਨੀਲੀ ਤੇ ਪੀਲੀ ਦਸਤਾਰ, ਤੇਰਾ ਮੂੰਹ ਤੇ ਦਾੜਾ, ਤੇਰਾ ਗਲ ਕਿਰਪਾਨ, ਤੇਰਾ ਤੇੜ ਕਸ਼ਹਿਰਾ, ਤੇਰੇ ਗਲ ਚੋਗਾ, ਮਾਫ ਕਰਨਾ ਮੇਰਾ ਜਪਦਾ ਨਿਹੰਗ, ਨਿਹੰਗ ਉਹਨੂੰ ਕਹਿੰਦੇ, ਨਿਹੰਗ ਉਹਨੂੰ ਕਹਿੰਦੇ ਜਿਹਦੇ ਚ ਹੰਗਤਾ ਨਾ ਹੋਵੇ, ਹਉਮੈ ਨਾ ਹੋਵੇ, ਕਹਿ ਦੇ ਹੰਗ ਕਹਿੰਦੇ ਹੰਗਤਾ ਨੂੰ। ਅੱਗੇ ਨਿਹੰਗਾਂ ਦੇ ਬੜੇ ਜੀਵਨ ਹੁੰਦੇ ਸਨ, ਅੱਜ ਵੀ ਹੈਗੇ ਨੇ ਬੜੇ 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 ਕਮਾਈ ਵਾਲੇ ਨਿਹੰਗ ਸਿੰਘ ਬੈਠੇ ਨੇ, ਕਿਤੇ ਮੌਕਾ ਮਿਲਿਆ ਤੇ ਦਰਸ਼ਨ ਕਰਾਵਾਂਗੇ ਕੋਈ ਮਹਾਂਪੁਰਖਾਂ ਦੇ। ਮਹਾਰਾਜ ਕਹਿੰਦੇ ਮੇਰਾ ਜਪਦਾ ਨਿਹੰਗ, ਉਹ ਪੱਗ ਵਾਲਾ ਪੀਲਾ ਰੰਗ, ਉਹ ਦਿਸੇ ਖਾਲਸਾ ਜੀ, ਸਿੱਖਾਂ ਦੇ ਸਿਰ ਤੇ ਦਸਤਾਰ, ਨੀਲੀ ਤੇ ਪੀਲੀ ਦਸਤਾਰ, ਤੇਰੇ ਗਲ ਕਿਰਪਾਨ, ਤੇਰੇ ਮੂੰਹ ਤੇ ਦਾੜਾ, ਤੇਰੇ ਤੇੜ ਕਸ਼ਹਿਰਾ, ਉਹ ਸਿੱਖਾ ਮੈਂ ਰਾਣ ਹੋ ਰਿਹਾ,
तेरी ते ए थाई नहीं, तू एथे खलोता सोभा नहीं दिंदा होए, तू वेख तू कलगी धरदा सिख प्रतीत हुंदा, सिखा तेरा ता अमृत वेले संभालण दा समा है। एकदम झटका लगे, ओहो तू कित्थे आ गया, जोगिया तू कित्थे आ गया, उतरिया चबारे तू थल्ले, सब जानदा पातशाह, सब कुछ जानदा, बिड़ बोलिया सब की जानदा जानदा, चबारे तू थल्ले उतरिया नंद पर पुज्या चाले पा दते, शाम दा समा ते सतगुरु गुरु कलगीधर पातशाह कहते संगतां दे विच बैठे गुरु के संत बचन बलास कर रहे ने, मानो धरती ते दूजा बकुंठ होवे, देवतियां दी न्यायी सिख गुरु कलगीधर पातशाह दे चरणां च बैठे ने, जदों जोगे ने जाके मत्था टेकिया ते पातशाह जोगे नूं वेख के कहिंदे जोगिया आप ही जोगिया आ गया, कोई सगड़ां दी मठियाई लैके आया, व्याही करवाउण गया सी ना, तां निकल गई धा तां निकल गई धा, मार कहता जिन्नी कमी ना है गुण, और जिहड़े कम्मां दे विचों कोई चंगी गल नहीं निकलनी उह कम्म छड़ दे, ते कमड़े विसार ते कमड़े विसार मत शर्मिंदा थी भी साईं दे दरबार, कहते तेनूं मालक दी दरगाह विच जाके शर्मिंदा ना होना पै जाए, कहते गुरु प्यारियो गुरदेव कहते जोगिया कोई मठियाई कोई सगड़ा दी मठियाई, भाई व्याह कराउण गया सी, सिसकियां लै लै के रोंदा बोलदा नहीं, बोले ते बोले की, गुरदेव दे चरणां ते ढह पिया ते पातशाह कहिंदे जोगिया ओए जोगिया, बाकी गल्लां ते फिर करांगे, जोगिया ए दस्सो तेरी रात किवें गुजरी, तेरी रात किवें गुजरी, तां निकली तां निकल गई चित चाहुंदा धरती फड़ दे दे विच गर्क हो जावां, अग्गे पातशाह बख्श लो, गुरदेव लगे कर जोगिया तेनूं कह बैठे सां, तेनूं पुछिया सी ना तू तेरा नां की, तू आख्या सी मेरा नां जोगा, ते असीं पुछिया की दे जोगा, तू आख्या तुहाडे जोगा, आख्या जोगिया तू आख्या तुहाडा जोगा, असीं वचन कीता सी जोगिया, जे तू गुरु जोगा अज तू गुरु तेरे तेरे जोगा, सज्जणो तेरे जोगा, आह पातशाह कहिंदे जोगिया मैनूं नहीं सी पता, जोगिया किसे दा घर भन लैंदा होए मैं तेनूं माफ कर दिंदा, ओ जोगिया किसे दा कतल कर दिंदा तेनूं माफ कर दिंदा, ओ जोगिया कोई होर गलती कर लैंदा तेनूं माफ कर दिंदे, पर जोगिया मैनूं नहीं सी पता एक दिन तू मैनूं एक वेसवा दा पहरेदार बनाएगा, सज्जणा मैनूं नहीं सी पता, जोगे दी तां निकल गई, पर सतगुरु सदा ही सिख नूं बख्शदे ने, सदा ही सिख नूं बख्शदे ने, पातशाह ने बांह तू फड़ के गल ना लिया, आख्या जोगिया सिसके लै लै के रो रहा सी, जोगिया ये साखी आने वाले समय विच मेरे सिखा नूं बड़ा रंग दिया करेगी, बख्श लो महाराज। गुरु की संगत गुरदेव कहिंदे एक जगंदे ना नहान एक ना सुतिया दे उठाल, सिख सी ओ गुरु ते सिख दा अमृत वेला संभालण वास्ते वेसवा दे द्वारे जा खड़िया, सिखा तेरा ते अमृत वेला है, बर्बाद हो रहा तबाह हो रहा एक माड़े थां ते गुरु सिख दा पैर सिख दा अमृत वेला संभालण वास्ते कहिंदा की कहिंदा ओ तेरी ता थां ही नहीं होए तेरा ता अमृत वेले दा समा होए सिखा होए तेरा ता बाणी पढ़न दा समा, महाराज कहिंदे एक जगंदे ना लहान एक ना सुतिया दे उठाल एक ना सुतिया दे उठाल, जिहड़े गुरु के सिख सत्संग जी अमृत वेले जागदे, मारे कहिंदे असीं उहनां दे हिरदे विच ज्ञान दा प्रकाश करदे आ, यही तो कारण से सतगुरु गुरु अंगद देव दे महाराज नित्ता प्रति अमृत वेले उठ के कहंदे आत्म चिंतन समाधि अवस्था च चले जांदे गुरु की संगत, पर कहंदे जद गुरु अंगद देव महाराज ना अमृत वेला संभालण तों बाद
ਨਿੱਤਾ ਪ੍ਰਤੀਕ ਕਹਿੰਦਾ ਸੂਰਜ ਦੀ ਜਦ ਟਿੱਕੀ ਨਿਕਲਦੀ ਤੇ ਸਮਾਧੀ ਖੁੱਲਦੀ। ਸਮਾਧੀ ਖੁੱਲਣ ਤੋਂ ਬਾਅਦ ਪਾਤਸ਼ਾਹ ਸਤਿਗੁਰੂ ਗੁਰੂ ਅੰਗਦ ਦੇ ਮਰਜ ਸੰਗਤਾਂ ਨੂੰ ਦਰਸ਼ਨ ਦੇਣ ਵਾਸਤੇ ਆਉਂਦਾ ਸੀ ਨਾ, ਕਹਿੰਦੇ ਜਿਹੜਾ ਕੋੜਾ ਗੁਰੂ ਅੰਗਦ ਦੇ ਮਰ ਦੇ ਮੱਥੇ ਲੱਗਦਾ ਸੀ ਉਹਦਾ ਕੋੜ ਚੱਕਿਆ ਜਾਂਦਾ ਸੀ, ਉਹਦਾ ਕੋੜ ਚੱਕਿਆ ਜਾਂਦਾ ਸੀ। ਜਿਹੜਾ ਕੋੜਾ ਸਤਿਗੁਰੂ ਗੁਰੂ ਅੰਗਦ ਦੇ ਮਰ ਦੇ ਮੱਥੇ ਲੱਗਦਾ, ਕਹਿੰਦੇ ਅੰਮ੍ਰਿਤ ਵੇਲੇ ਸੂਰਜ ਨਿਕਲਦੇ ਸਾਹ ਜਿਹੜਾ ਸਿੰਘ ਜਿਹੜਾ ਕੋੜਾ ਗੁਰੂ ਅੰਗਦ ਦੇ ਮਰ ਦੇ ਮੱਥੇ ਲੱਗਦਾ ਉਹਦਾ ਕੋੜ ਚੱਕਿਆ ਜਾਂਦਾ, ਕੋੜਿਆਂ ਦੀਆਂ ਲੈਣਾਂ ਲੱਗੀਆਂ ਹੁੰਦੀਆਂ। ਪਾਤਸ਼ਾਹ ਆਪ ਜਾਗਦੇ ਰਹੇ, ਪਾਤਸ਼ਾਹ ਸਾਨੂੰ ਜਗਾਉਂਦੇ ਆ, ਕਹਿ ਦਿਓ ਵਾਹਿਗੁਰੂ ਵਾਹਿਗੁਰੂ, ਇੱਕ ਵਾਰੀ ਫਿਰ ਕਹਿ ਦਿਓ ਵਾਹਿਗੁਰੂ ਵਾਹਿਗੁਰੂ। ਪਹੁੰਚੋ ਗੋਇੰਦਵਾਲ ਸਾਹਿਬ ਦੀ ਪਾਵਨ ਪੁੱਤਰ ਧਰਤੀ ਤੇ। ਸੱਜਣੋ ਸਤਿਗੁਰੂ ਗੁਰੂ ਅਮਰਦਾਸ ਮਾਰ ਦੀ ਸਮਾਧੀ ਲੱਗੀ, ਅੰਮ੍ਰਿਤ ਵੇਲੇ ਦਾ ਟਾਈਮ, ਕਿਸੇ ਮਾਈ ਦਾ ਨੌਜਵਾਨ ਇਕਲੌਤਾ ਪੁੱਤ ਮਰ ਗਿਆ, ਮਾਈ ਰੋਂਦੀ ਆ, ਮਾਈ ਦੇ ਰੋਣ ਦੀ ਆਵਾਜ਼ ਹਜ਼ੂਰ ਦੀ ਸਮਾਧੀ ਵਿੱਚ ਵਿਘਣ ਪਾਉਂਦੀ ਵਿਘਣ, ਤੇ ਸਤਿਗੁਰੂ ਗੁਰੂ ਅਮਰਦਾਸ ਜੀ ਆਪਣੇ ਬੱਲੂ ਨਾਂ ਦੇ ਸਿੱਖ ਨੂੰ, ਸੇਵਾਦਾਰ ਸਿੱਖ ਨੂੰ ਕਹਿੰਦੇ ਬੱਲੂ ਆ ਪਤਾ ਕਰ ਬਈ ਆ ਮਾਈ ਕਿਉਂ ਰੋਂਦੀ ਆ, ਇਹਨੂੰ ਕਹੋ ਚੁੱਪ ਕਰ, ਦਿਨ ਚੜੇਗਾ ਗੱਲ ਕਰਾਂਗੇ, ਦਿਨ ਚੜੇਗਾ ਗੱਲ ਕਰਾਂਗੇ, ਰੋ ਨਾ, ਤੇਰੇ ਰੋਣ ਦੇ ਨਾਲ ਸਤਿਗੁਰੂ ਗੁਰੂ ਅਮਰਦਾਸ ਮਰ ਦੀ ਸਮਾਧੀ ਵਿੱਚ ਵਿਘਣ ਪੈਂਦਾ ਵਿਘਣ। ਤੇ ਭਾਈ ਬੱਲੂ ਜਦ ਗਿਆ ਨਾ ਗੁਰੂ ਕੀ ਸੰਗਤ ਉਸ ਘਰ ਜਿੱਥੇ ਮਾਈ ਰੋਂਦੀ ਸੀ ਪਈ, ਮਾਈ ਰੋਂਦੀ ਨੂੰ ਵੇਖ ਕੇ ਆਖਿਆ ਮਾਤਾ ਤੂੰ ਕਿਉਂ ਰੋਂਦੀ, ਮਾਈ ਕਹਿੰਦੀ ਵੀ ਗੁਰੂ ਕੇ ਸਿੱਖਾਂ ਮੇਰਾ ਪੁੱਤ ਮਰ ਗਿਆ, ਮੈਂ ਇਸ ਕਰਕੇ ਰੋਂਦੀ ਹਾਂ, ਇਸ ਕਰਕੇ ਰੋਂਦੀ ਆ। ਪਾਤਸ਼ਾਹ ਅੰਮ੍ਰਿਤ ਵੇਲੇ ਤੇ ਕਿੰਨਾ ਜ਼ੋਰ ਦਿੰਦੇ ਸਨ, ਕਿੰਨਾ ਜ਼ੋਰ ਦਿੰਦੇ ਸਨ, ਤੇ ਅਸੀਂ ਅੰਮ੍ਰਿਤ ਵੇਲੇ ਕਿਵੇਂ ਕਿਵੇਂ ਅੰਮ੍ਰਿਤ ਵੇਲੇ ਬੱਲੇ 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 ਖਰਾਂਟੇ ਛੱਡਦੇ ਆ, ਘਰਾੜੇ ਮਾਰਦੇ ਆ, ਚਾਕੀ ਮਾਰ ਖਾਲਸਾ। ਕਹਿੰਦੇ ਗੁਰੂ ਪਿਆਰੇ ਭਾਈ ਬੱਲੂ ਨੇ ਆਖਿਆ ਮਾਤਾ ਤੇਰੇ ਰੋਣ ਦੇ ਨਾਲ ਸਤਿਗੁਰੂ ਅਮਰਦਾਸ ਮਾਤ ਦੀ ਸਮਾਧੀ ਚ ਫਰਕ ਪੈਂਦਾ, ਵਿਗੜ ਪੈਂਦਾ। ਮਾਤਾ ਪਾਤਸ਼ਾਹ ਕਹਿੰਦੇ ਦਿਨ ਚੜੂਗਾ ਗੱਲ ਕਰਾਂਗੇ, ਰੋ ਨਾ। ਮਾਈ ਨੇ ਰੋਣਾ ਬੰਦ ਨਾ ਕੀਤਾ, ਭਾਈ ਬੱਲੂ ਸਤਿਗੁਰੂ ਅਮਰਦਾਸ ਮਾਤ ਦੇ ਚਰਨਾਂ ਵਿੱਚ ਆਇਆ, ਪਾਤਸ਼ਾਹ ਦੇ ਚਰਨਾਂ ਚ ਬੇਨਤੀ ਕੀਤੀ, ਗਰੀਬ ਨਵਾਜ ਇੱਕ ਮਾਈ ਦਾ ਨੌਜਵਾਨ ਇਕਲੌਤਾ ਪੁੱਤ ਮਰ ਗਿਆ, ਉਹ ਬੜਾ ਬੜਾ ਸਮਝਾਇਆ ਬੜਾ ਸਮਝਾਇਆ, ਮਾਈ ਨੂੰ ਕਿਹਾ ਵੀ ਤੂੰ ਨਾ ਰੋ, ਤੇਰੇ ਰੋਣ ਨਾਲ ਪਾਤਸ਼ਾਹ ਦੀ ਸਮਾਧੀ ਚ ਵਿਘਣ ਪੈਂਦਾ, ਉਹ ਚੁੱਪ ਨਹੀਂ ਕਰਦੀ। ਗੁਰਦੇਵ ਕਹਿੰਦੇ ਬੱਲੂ ਆ ਸਾਡਾ ਜਲ ਵਾਲਾ ਗੜਵਾ ਲੈ ਜਾ, ਤੇ ਜੇ ਮਾਈ ਦੇ ਪੁੱਤ ਦੇ ਉੱਤੇ ਸਤਨਾ ਵਹਿਰੂ ਕਹਿ ਕੇ ਜਲ ਦੇ ਛਿੱਟੇ ਮਾਰ, ਉਹਦਾ ਪੁੱਤ ਜੂੰਦਾ ਹੋ ਜਾਊਗਾ। ਜਾਮ ਜਾਗਣੀ ਜਮਨੀ ਜਾਗੇ ਕਿਰਪਾਲ, ਪਾਤਸ਼ਾਹ ਕਹਿੰਦੇ ਉਹਦਾ ਪੁੱਤ ਜੂੰਦਾ ਹੋ ਜਾਊਗਾ ਜੂੰਦਾ, ਤੇ ਆਖਿਆ ਬੱਲੂ ਜਾ ਇਹ ਕੰਮ ਕਰਕੇ ਆ। ਜਦੋਂ ਭਾਈ ਬੱਲੂ ਪਾਤਸ਼ਾਹ ਦਾ ਲੈ ਕੇ ਜਲ ਵਾਲਾ ਗੜਵਾ ਗਿਆ ਤੇ ਜਾ ਕੇ ਸਤਨਾਮ ਵਾਹਿਗੁਰੂ ਕਹਿ ਕੇ ਮਾਈ ਦੇ ਮੁਰਦਾ ਹੋਏ ਪੁੱਤ ਤੇ ਜਲ ਦੇ ਛਿੱਟੇ ਮਾਰੇ, ਮਾਈ ਦਾ ਪੁੱਤ ਜੂੰਦਾ ਹੋ ਗਿਆ, ਰੋਣਾ ਬੰਦ ਹੋ ਗਿਆ, ਵਿਗੜ ਪੈਂਦਾ ਸੀ। ਉਹ ਆਪਣੇ ਅੰਮ੍ਰਿਤ ਵੇਲੇ ਦੇ ਵਿੱਚ ਵਿਗੜ ਨੂੰ ਰੋਕਣ ਵਾਸਤੇ ਗੁਰੂ ਅਮਰਦਾਸ ਜੀ ਮਾਰੇ ਇੱਕ ਮਾਈ ਦੇ ਮੁਰਦਾ ਹੋਏ ਪੁੱਤ ਨੂੰ ਜੂੰਦਾ ਕਰ ਦਿੱਤਾ। ਤੇ ਅਸੀਂ ਤੇ ਹੁਣ ਅੰਮ੍ਰਿਤ ਵੇਲੇ ਆਪ ਹੀ ਮੁਰਦਿਆਂ ਵਾਂਗੂ ਲੇਟੇ ਹੁੰਦੇ ਆ। ਬਾਬਾ ਫਰੀਦ ਜੀ ਕਹਿੰਦੇ ਪਿਛਲ ਰਾਤ ਨਾ ਜਾਗਿਓ ਜੋਗਿੰਦੜੋ ਮੋਇਓ, ਕਹਿੰਦੇ ਪਿਛਲ ਰਾਤ ਨਾ ਜਾਗਿਓ ਜੋਗਿੰਦੜੋ ਮੋਇਓ। ਉਸ ਮੌਕੇ ਸਤਿਗੁਰੂ ਗੁਰੂ ਅਮਰਦਾਸ ਜੀ ਮਹਾਰਾਜ ਦੇ ਚਰਨਾਂ ਵਿੱਚ ਕਹਿੰਦੇ ਜਦ ਭਾਈ ਬੱਲੂ ਆ ਨਾ ਮਾਈ ਦਾ ਪੁੱਤ ਜੂੰਦਾ ਹੋ ਗਿਆ, ਤੇ ਮਹਾਰਾਜ ਸਤਿਗੁਰੂ ਗੁਰੂ ਅਮਰਦਾਸ ਜੀ ਕਹਿੰਦੇ ਬੱਲੂ ਬੱਲੂ ਇੱਕ ਨਾ ਨਿਰੰਕਾਰ ਦੇ ਅੱਗੇ ਅਰਦਾਸ ਕਰ, ਬਈ ਜੰਮਣਾ ਮਰਨਾ ਤੇ ਬਣਿਆ ਹੀ ਹੈ, ਜੰਮਣਾ ਮਰਨਾ ਤੇ ਬਣਿਆ ਹੀ ਹੈ, ਜੋ ਦੁਨੀਆਂ ਤੇ ਆਇਆ ਉਹਨੂੰ ਜਾਣਾ ਪੈਣਾ। ਭਾਈ ਬੱਲੂ ਨਿਰੰਕਾਰ ਦੇ ਅੱਗੇ ਅਰਦਾਸ ਕਰ, ਨਿਰੰਕਾਰ ਦੇ ਅੱਗੇ ਅਰਦਾਸ ਕਰ, ਭਾਈ ਬੱਲੂ ਇਹ ਅਰਦਾਸ ਕਰ ਕਿ ਆ ਨਿਰੰਕਾਰ ਸਤਿਗੁਰੂ ਪਾਤਸ਼ਾਹ ਗੁਰੂ ਅਮਰਦਾਸ ਜੀ ਕਹਿੰਦੇ ਜੰਮਣਾ ਮਰਨਾ ਤਾਂ ਬਣਿਆ ਹੀ ਆ, ਗਰੀਬ ਨਵਾਜ ਕਿਰਪਾ ਕਰੋ, ਉਹ ਘੱਟੋ ਘੱਟ ਅੰਮ੍ਰਿਤ ਵੇਲੇ ਤਾਂ ਕਿਸੇ ਦੀ ਮੌਤ ਨਾ ਹੋਵੇ। ਬੱਲੇ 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 ਐਡਾ ਵੱਡਾ ਬੰਦ ਪਾਇਆ, ਬੰਦ ਪਾਇਆ, ਬੱਲੇ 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 ਮੇਰੇ ਸਤਿਗੁਰੂ ਪੂਰੇ ਹੋਈ ਸਰਬ ਕੁਲਿਆਉਣ, ਜਿਵੇਂ ਆਪਾਂ ਬੰਨ ਲਾ ਦਿੰਦੇ ਹਾਂ ਕੋਈ ਪਾਣੀ ਆਉਂਦਾ ਨਾ,
ਪਾਣੀ ਆਉਂਦਾ ਪਾਣੀ ਮਾਰ ਕਰਦਾ, ਕਈ ਵਾਰੀ ਪਿੰਡਾਂ ਨੂੰ ਵੀ ਘਰਾਂ ਨੂੰ ਵੀ ਕਰਦਾ, ਰਾਜਪੁਰੇ ਤੋਂ ਬੜਾ ਕਰਦਾ, ਬੰਨ ਲਾ ਦਿੰਦੇ। ਧੰਨ ਗੁਰੂ ਅਮਰਦਾਸ ਜੀ ਆਖਿਆ ਬੰਦੂ ਅਰਦਾਸ ਕਰਨ ਰੰਕਾਰ ਦੇ ਅੱਗੇ, ਜੰਮਣਾ ਮਰਨਾ ਤਾਂ ਬਣਿਆ ਪਾਤਸ਼ਾਹ ਕਹਿੰਦੇ ਅੰਮ੍ਰਿਤ ਵੇਲੇ ਤਾਂ ਕਿਸੇ ਦੀ ਮੌਤ ਨਾ ਹੋਵੇ, ਘੱਟੋ ਘੱਟ ਇਹ ਸਮਾਂ ਤਾਂ ਆਤਮ ਚਿੰਤਨ ਕਰਨ ਦਾ ਸਮਾਂ, ਪ੍ਰਭੂ ਇਹ ਸਮਾਂ ਤਾਂ ਤੇਰੇ ਚਰਨਾਂ ਨਾਲ ਜੁੜਨ ਦਾ ਸਮਾਂ, ਘੱਟੋ ਘੱਟ ਅੰਮ੍ਰਿਤ ਵੇਲੇ ਤੇ ਕਿਸੇ ਦੀ ਮੌਤ ਨਾ ਹੋਵੇ। ਸੱਜਣੋ ਇਤਿਹਾਸ ਦੱਸਦਾ 19 ਸਾਲ ਤੇ ਕੁਝ ਮਹੀਨੇ ਸਤਿਗੁਰੂ ਗੁਰੂ ਅਮਰਦਾਸ ਜੀ ਮਹਾਰਾਜ ਗੋਇੰਦਵਾਲ ਸਾਹਿਬ ਦੀ ਪਾਵਨ ਪੁੱਤਰ ਧਰਤੀ ਤੇ, ਸੱਜਣੋ ਗੁਰੂ ਨਾਨਕ ਪਾਤਸ਼ਾਹ ਦੀ ਗੁਰਤਾ ਗੁਰਗੱਦੀ ਤੇ, ਗੁਰੂ ਕੀ ਸੰਗਤ ਮਾਫ ਕਰਨਾ ਬਰਾਜ ਸੁਭਾਏ ਮਾਨ ਰਹੇ, ਸੁਭਾਏ ਮਾਨ ਰਹੇ। ਕਹਿੰਦੇ ਨੇ ਉਸ ਦਿਨ ਤੋਂ ਲੈ ਕੇ ਜਦੋਂ ਤੱਕ, ਕਹਿੰਦੇ ਸੱਜਣੋ, ਕਹਿੰਦੇ ਗੁਰੂ ਅਮਰਦਾਸ ਜੀ ਮਹਾਰਾਜ ਨਾ, ਕਹਿੰਦੇ ਜਿੰਨੇ ਚਿਰ ਗੁਰਤਾ ਗੁਰਗੱਦੀ ਤੇ ਸੁਭਾਏ ਮਾਨ ਰਹੇ, ਗੋਇੰਦਵਾਲ ਦੀ ਧਰਤੀ ਤੇ ਕਿਸੇ ਬੰਦੇ ਦੀ ਮੌਤ ਤਾਂ ਕੀ ਹੋਣੀ ਸੀ, ਕਿਸੇ ਕੁੱਤੇ ਦੀ ਮੌਤ ਨਹੀਂ ਹੋਈ। ਮਾਫ ਕਰਨਾ ਪਾਤਸ਼ਾਹ ਕਲਗੀ ਧਰ ਕਹਿੰਦੇ ਕਹਿੰਦੇ ਉਹ ਨੰਦ ਲਾਲਾ ਮੈਂ ਸਿੱਖਾਂ ਦੇ ਮਨ ਵਿੱਚ ਪ੍ਰਕਾਸ਼ ਕਰਦਾ, ਸਤਿਗੁਰ ਗੁਰੂ ਹਰ ਰਾਏ ਸਾਹਿਬ ਜੀ ਆਪ ਜੀ ਦਾ ਸਿੱਖ ਸੀ ਭਾਈ ਖੋਂਦਾ ਕਾਬਲ ਦੇ ਰਹਿਣ ਵਾਲਾ, ਨਿੱਤਾ ਪ੍ਰਤੀ ਭਾਈ ਖੋਂਦਾ ਅੰਮ੍ਰਿਤ ਵੇਲੇ ਉੱਠਦਾ ਇਸ਼ਨਾਨ ਕਰਦਾ ਤੇ ਸਤਿਗੁਰੂ ਗੁਰੂ ਹਰ ਰਾਏ ਸਾਹਿਬ ਦੇ ਪਵਿੱਤਰ ਚਰਨਾਂ ਦਾ ਧਿਆਨ ਧਰਦਾ, ਧਿਆਨ ਬੜਾ ਮਿਹਣੇ ਰੱਖਦਾ। ਜਿਹਦਾ ਧਿਆਨ ਧਰੋਗੇ ਉਹਦਾ ਰੂਪ ਬਣ ਜਾਓਗੇ, ਚੋਰਾਂ ਦੀ ਸੰਗਤ ਚੋਰ, ਠੱਗਾਂ ਦੀ ਸੰਗਤ ਠੱਗ, ਜੂਏਬਾਜ਼ਾਂ ਦੀ ਸੰਗਤ ਜੂਏਬਾਜ਼ ਬਣਾ ਦੇਗੀ, ਸ਼ਰਾਬੀਆਂ ਦੀ ਸੰਗਤ ਸ਼ਰਾਬੀ ਬਣਾ ਦੇਗੀ। ਪਰ ਨਾ ਭੁੱਲਣਾ ਗੁਰੂ ਦੀ ਸੰਗਤ ਸਿੱਖ ਨੂੰ ਆਪਣਾ ਰੂਪ ਦੇ ਦੇਵੇਗੀ। ਇਹ ਗੁਰੂ ਦੀ ਸੰਗਤ ਸੀ ਜਿਹਨੇ ਬਾਬੇ ਲਹਿਣੇ ਨੂੰ ਗੁਰੂ ਨਾਨਕ ਹੀ ਬਣਾ, ਇਹ ਗੁਰੂ ਦੀ ਸੰਗਤ ਸੀ ਜਿਹਨੇ ਬਾਬਾ ਅਮਰਦਾਸ ਨੂੰ ਗੁਰੂ ਅੰਗਦ ਰੂਪੀ ਬਣਾ ਦਿੱਤਾ, ਇਹ ਗੁਰੂ ਦੀ ਸੰਗਤ ਸੀ। ਮਾਫ ਕਰਨਾ ਤਦ ਤੇ ਕਲਗੀਧਰ ਨੇ ਆਖਿਆ ਸੀ ਖਾਲਸੋ ਮੇਰੋ ਰੂਪ ਹੈ ਖਾਸ, ਖਾਲਸੋ ਹੋ ਮੈਂ ਕਰੋ ਨਿਵਾਸ। ਨਿਵਾਸ ਕਹਿੰਦੇ ਅੱਜ ਭਾਈ ਗੋਂਦਾ ਕਿੱਥੇ ਕਾਬਲ, ਬੁੱਧ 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 ਪਾਕਿਸਤਾਨ, ਤੂੰ ਵੀ ਪਰੇ ਅਫਗਾਨਿਸਤਾਨ ਚ, ਤੇ ਕਿੱਥੇ ਕੀਰਤਪੁਰ ਸਾਹਿਬ ਸਤਿਗੁਰ ਗੁਰੂ ਹਰ ਰਾਏ ਸਾਹਿਬ ਨਾਲ ਅੰਮ੍ਰਿਤ ਵੇਲੇ ਆਸਾ ਦੀ ਵਾਰ ਦੇ ਕੀਰਤਨ ਚ ਬੈਠੇ ਨੇ, ਅਯੂਰ ਦੀ ਸਮਾਧੀ ਲੱਗੀ ਤੇ ਉਧਰ ਸਿੱਖ ਨੇ ਸਮਾਧੀ ਅਵਸਥਾ ਵਿੱਚ ਗੁਰੂ ਸਾਹਿਬ ਦੇ ਚਰਨ ਫੜੇ ਹੋਏ। ਸਮਾਂ ਬੀਤਦਾ ਤੁਰਿਆ ਜਾਂਦਾ, ਸੂਰਜ ਦੀ ਟਿੱਕੀ ਨਿਕਲਦੇ ਆਸਾ ਦੇ ਵਾਰ ਦੇ ਕੀਰਤਨ ਦੀ ਸਮਾਪਤੀ ਹੋ ਜਾਂਦੀ, ਪਾਤਸ਼ਾਹ ਇੱਕ ਟੱਕ ਬੈਠੇ ਨੇ। ਜਦੋਂ ਕਹਿੰਦੇ ਉਧਰ ਭਾਈ ਗੋਂਦੇ ਨੇ ਸਮਾਧੀ ਅਵਸਥਾ ਵਿੱਚ ਗੁਰੂ ਸਾਹਿਬ ਦੇ ਚਰਨ ਫੜੇ ਹੋਏ, ਜਦੋਂ ਕਹਿੰਦੇ ਆਸਾ ਦੇ ਵਾਰ ਦੇ ਕੀਰਤਨ ਦੀ ਸਮਾਪਤੀ ਹੋਈ, ਅਰਦਾਸੀ ਸਿੱਖ ਨੇ ਅਰਦਾਸ ਸ਼ੁਰੂ ਕਰ ਦਿੱਤੀ, ਪਰ ਪਾਤਸ਼ਾਹ ਫਿਰ ਚੌਂਕੜਾ ਮਾਰ ਕੇ ਬੈਠੇ। ਅਰਦਾਸ ਹੋ ਗਈ, ਕੜਾ ਪ੍ਰਸ਼ਾਦ ਵਰਤਾ ਗਿਆ, ਸੰਗਤਾਂ ਰਾਣ ਹੋ ਰਹੀਆਂ ਨੇ, ਅੱਧ ਚੋਜੀ ਪ੍ਰੀਤਮ ਪਤਾ ਨੀ ਕਿਹਦਾ ਪ੍ਰੇਮ ਦਾ ਵਸੀ ਭੂਤ ਹੋ ਕੇ ਬੈਠੇ ਨੇ, ਨਾ ਬੋਲਦੇ ਨੇ, ਨਾ ਹਿਲਦੇ ਨੇ, ਨਾ ਜੁਲਦੇ ਨੇ, ਅਡੋਲ ਸਮਾਧੀ ਵਿੱਚ ਬੈਠੇ ਨੇ। ਨਿੱਤਾ ਪ੍ਰਤੀ ਗੁਰੂ ਹਰ ਸਾਹਿਬ ਘੋੜੇ ਤੋਂ ਸਵਾਰ ਹੋ ਕੇ ਸੈਰ ਕਰਨ ਵਾਸਤੇ ਜਾਇਆ ਕਰਦੇ ਸਨ, ਸੇਵਾ ਦਰਸ਼ਕ ਨੇ ਘੋੜਾ ਲਿਆ ਖੜਾ ਕੀਤਾ, ਪਰ ਚੋਜੀ ਪ੍ਰੀਤਮ ਇੱਕ ਟੱਕ ਬੈਠੇ ਨੇ। ਸੰਗਤਾਂ ਦੇ ਮਨ ਵਿੱਚ ਕਈ ਕਿਸਮ ਦੇ ਵਿਚਾਰ ਪੈਦਾ ਹੋ ਰਹੇ ਨੇ, ਨਾ ਜਾਣੇ ਚੋਜੀ ਪ੍ਰੀਤਮ ਕਿਹਦੇ ਪ੍ਰੇਮ ਦੇ ਵਸੀਭੂਤ ਹੋ ਕੇ ਬੈਠੇ ਹੋਏ ਨੇ। ਕਹਿੰਦੇ ਉਧਰ ਭਾਈ ਗੋਂਦਾ ਇੱਕ ਟੱਕ ਸਮਾਧੀ ਲੱਗੀ ਹੋਈ, ਉਹ ਨੰਦ ਨੂੰ ਤਾਂ ਉਹ ਜਾਣਦੇ ਜਿਨ ਜਾਣੇ ਚਾਖਿਆ ਰਤਨ ਅਮੋਲਾ, ਉਹ ਜਾਣਦੇ ਜਿਨ੍ਹਾਂ ਨੇ ਇਹਨੂੰ ਚੱਖਿਆ। ਖੈਰ ਗੁਰੂ ਕੀ ਸੰਗਤ ਕਹਿੰਦਾ ਉਧਰ ਭਾਈ ਗੋਂਦੋ ਦੀ ਦਿਨ ਤੇ 11 ਵਜੇ ਸਮਾਧੀ ਖੁੱਲੀ, ਪਾਤਸ਼ਾਹ ਬੈਠੇ ਨੇ ਤੇ ਕੀਰਤਪੁਰ ਸਾਹਿਬ ਜੋ ਹਜ਼ੂਰ ਦੇ ਚਰਨ ਫੜੇ ਸੀ ਸਮਾਧੀ ਅਵਸਥਾ ਚ ਚਰਨ ਛੱਡੇ। ਇੱਧਰ ਸਤਿਗੁਰੂ ਗੁਰੂ ਹਰਿ ਸਾਹਿਬ ਆਪਣੇ ਪਵਿੱਤਰ ਨੇਤਰਾਂ ਤੇ ਹੱਥ ਫੇਰਦੇ ਫੇਰਦੇ ਨੇਤਰ ਖੋਲੇ, ਅੱਗੇ ਸੰਗਤਾਂ ਦਾ ਹਜ਼ਾਰਾਂ ਸੰਗਤਾਂ ਦਾ ਇਕੱਠ। ਪਾਤਸ਼ਾਹ ਕਹਿੰਦੇ ਤੁਸੀਂ ਕਿੱਦਾਂ ਖੜੇ? ਸੰਗਤ ਨੇ ਬੇਨਤੀ ਕੀਤੀ, ਪਾਤਸ਼ਾਹ ਅੱਜ ਚੋਜੀ ਪ੍ਰੀਤਮ ਕਿਹਦੇ ਪ੍ਰੇਮ ਦੇ ਵਸੀ ਭੂਤ ਹੋ ਕੇ ਬੈਠੇ ਸਨ? ਜੇ ਗੁਰੂ ਨਾਨਕ ਦੀ ਯਾਦ ਚ ਬੈਠੋਗੇ, ਸਮਝ ਲਓ ਸੰਤ ਮਹਾਰਾਜ ਕਹਿੰਦੇ ਹੁੰਦੇ ਸੀ ਡਾਲੇ ਵਾਲੇ, ਕਹਿੰਦਾ ਜਿੰਨਾ ਚਿਰ ਬਾਣੀ ਪੜ੍ਹਦੇ ਹੋ ਨਾਮ ਜਪਦੇ ਹੋ ਸਮਝ ਲਓ ਗੁਰੂ ਨਾਨਕ ਤੁਹਾਡੇ ਕੋਲ ਬੈਠਾ ਖਾਲ, ਜੇ ਆਪਾਂ ਹੀ ਨਾ ਬੈਠੇ ਤਾਂ ਗੁਰੂ ਕਿੱਥੇ ਬੈਠਾ ਬੈਠੇਗਾ? ਕਹਿੰਦੇ ਗੁਰੂ ਪਿਆਰਿਓ, ਸੰਗਤ ਨੇ ਬੇਨਤੀ ਕੀਤੀ ਗਰੀਬ ਨਿਵਾਜ, ਅੱਧ ਹਜ਼ੂਰ ਅਰਦਾਸ ਚ ਵੀ ਸ਼ਾਮਿਲ ਨਹੀਂ ਹੋਏ, ਸੈਰ ਕਰਨ ਵਾਸਤੇ ਵੀ ਨਹੀਂ ਗਏ, ਗੁਰੂ ਕੇ ਲੰਗਰਾਂ ਚ ਵੀ ਨਹੀਂ ਗਏ,
ਚੌਥੀ ਪ੍ਰੀਤਮ ਕਿਹਦਾ ਪ੍ਰੇਮ ਦੇ ਵਸੇ ਭੂਤ ਹੋ ਕੇ ਬੈਠੇ ਹੋਏ ਸੀ। ਪਾਤਸ਼ਾਹ ਕਹਿੰਦਾ ਗੁਰੂ ਪਿਆਰਿਓ ਜੇ ਤੁਹਾਡੇ ਪੈਰਾਂ ਨੂੰ ਕੋਈ ਘੁੱਟ ਕੇ ਜੱਫਾ ਮਾਰ ਲਵੇ ਤੁਸੀਂ ਉੱਠ ਸਕੋਗੇ, ਤੁਸੀਂ ਚੱਲ ਸਕੋਗੇ, ਤੁਸੀਂ ਚੱਲ ਫਿਰ ਸਕੋਗੇ। ਸਿੱਖਾ ਆਖਿਆ ਜੀ ਪੈਰਾਂ ਨੂੰ ਘੁੱਟ ਕੇ ਕੋਈ ਜੱਫਾ ਮਾਰ ਲੈ ਕੌਣ ਉੱਠੂਗਾ, ਕੋਈ ਨੀ ਉੱਠ ਸਕਦਾ, ਕੋਈ ਨੀ ਚੱਲ ਸਕਦਾ। ਪਾਤਸ਼ਾਹ ਲੱਗੇ ਕਰਨ ਅਸੀਂ ਕਿਵੇਂ ਉੱਠ ਪੈਂਦੇ, ਅਸੀਂ ਅਰਦਾਸ ਵਿੱਚ ਕਿਵੇਂ ਸ਼ਾਮਿਲ ਹੋ ਜਾਂਦੇ, ਅਸੀਂ ਕਿਵੇਂ ਸੈਰ ਕਰਨ ਚਲੇ ਜਾਂਦੇ, ਅਸੀਂ ਕਿਵੇਂ ਗੁਰੂ ਘਰ ਲੰਗਰਾਂ ਵਿੱਚ ਚਲੇ ਜਾਂਦੇ। ਗੁਰਦੇਵ ਲੱਗੇ ਕਰਨ ਪ੍ਰੇਮੀਓ ਕਾਬਲ ਦੇ ਵਿੱਚ ਸਾਡੇ ਸਿੱਖ ਭਾਈ ਗੋਂਦੇ ਦੀ ਸਮਾਧੀ ਲੱਗੀ ਹੋਈ ਸੀ, ਗੋਂਦੇ ਨੇ ਚਰਨ ਫੜੇ ਸਨ, ਸਮਾਧੀ ਅਵਸਥਾ ਚ ਸਿੱਖ ਦੀ ਸਮਾਧੀ ਖੁੱਲੀ ਚਰਨ ਛੱਡੇ ਤੇ ਤਾਂ ਤੁਹਾਡੇ ਦਰਸ਼ਨ ਕੀਤੇ ਨੇ ਸੱਜਣੋ। ਭਾਗਾਂ ਵਾਲਿਓ ਅੰਤਰ ਗੁਰ ਅਰਾਧਨਾ ਜੇਵਾ ਜਪ ਗੁਰ ਨਾਓ, ਨੇਤਰੀ ਸਤਿਗੁਰੂ ਪੇਖਣਾ ਸਰਵਣੀ ਸੁਣਨਾ ਗੁਰ ਨਾਓ, ਸਤਿਗੁਰ ਸੇਤੀ ਰਤੀਆਂ ਦਰਗੇ ਪਾਈਏ ਠਾਓ। ਪਰ ਇਹ ਦਾਤ ਕਹੋ ਨਾਨਕ ਕਿਰਪਾ ਕਰੇ, ਇਹ ਕਿਰਪਾ ਦੀ ਦਾਤ ਹੈ, ਕਿਰਪਾ ਦੀ ਕਹਿ ਦਿੰਦਾ ਤੇ ਕਿਰਪਾ ਕਰਦਾ ਗੁਰੂ। ਮੰਗ ਲਓ ਮੇਰੇ ਸਾਡੇ ਤੇ ਵੀ ਕਿਰਪਾ ਕਰ ਦਿਓ। ਕਹੋ ਨਾਨਕ ਕਿਰਪਾ ਕਰੇ ਜਿਸ ਨੂੰ ਇਹ ਵਥ ਦੇ, ਜਗ ਮੈਂ ਉੱਤਮ ਕਾਢੀਏ ਵਿਰਲੇ ਕੇਈ, ਕੇ ਇਹਨੇ ਸ਼ਬਦ ਪ੍ਰਵਾਨ ਕੱਲ ਨੂੰ ਮਹਾਨ ਨਗਰ ਕੀਰਤਨ ਸਤਿਗੁਰੂ ਗੁਰੂ ਹਰਿ ਸਾਹਿਬ ਜੀ ਦੇ ਪਾਵਨ ਪਵਿੱਤਰ ਯਾਦ ਵਿੱਚ ਆਪਾਂ ਇੱਥੇ ਕੱਢਣਾ ਨਗਰ ਕੀਰਤਨ ਕੀ ਕੱਢਣਾ, ਆਪਾਂ ਆਪਣਾ ਜਨਮ ਸਫਲਾ ਕਰਨਾ। ਭਾਗਾਂ ਵਾਲਿਓ ਸਾਰੀਆਂ ਸੰਗਤਾਂ ਹੋ ਮਹਮਾ ਕੇ ਆ, ਸਾਰੀਆਂ ਸੰਗਤਾਂ ਇੰਨਾ ਇਕੱਠ ਹੋਣਾ ਚਾਹੀਦਾ ਕੱਲ ਨੂੰ। ਤੁਹਾਡੇ ਘਰਾਂ ਦੇ ਵਿੱਚ ਤੁਹਾਡੇ ਪਰਿਵਾਰ ਦਾ ਕੋਈ ਮੈਂਬਰ ਨਹੀਂ ਰਹਿਣਾ ਚਾਹੀਦਾ। ਇੱਥੋਂ ਨਗਰ ਕੀਰਤਨ ਦੇ ਵਿੱਚ ਜਿੰਨੇ ਕਦਮ ਆਪਾਂ ਨਗਰ ਕੀਰਤਨ ਦੇ ਵਿੱਚ ਗੁਰੂ ਗ੍ਰੰਥਾਂ ਦੇ ਨਾਲ ਚੱਲਾਂਗੇ ਨਾ, ਇਹ ਸੱਚ ਕਰਕੇ ਜਾਣਿਓ ਇੰਨੇ ਕਦਮ ਤੁਹਾਡੇ ਸੱਚ ਖੰਡ ਦੇ ਵਿੱਚ ਸਫਲੇ ਹੋਣਗੇ। ਤੇ ਹੁਣ ਸਮਾਂ ਨਹੀਂ ਦਿੰਦਾ ਆ ਗਿਆ, ਹੁਣ ਗੁਰੂ ਉਸ ਤੋਤਰ ਪੜਿਆ ਜਾਵੇਗਾ। ਸਾਰੀਆਂ ਸੰਗਤਾਂ ਗੱਜ ਵੱਜ ਕੇ ਗੁਰੂ ਉਸ ਤੋਤਰ ਚ ਬੋਲਣ ਦੀ ਕਿਰਪਾਲਤਾ ਕਰੋ। ਤਨਖੇ ਗੁਰੂ ਨਾਨਕ ਸਾਹਿਬ ਜੀ ਤਨਖੇ, ਗੁਰੂ ਨਾਨਕ ਸਾਹਿਬ ਤਨ ਹੈ, ਤਨ ਹੈ ਗੁਰੂ ਨਾਨਕ ਸਾਹਿਬ ਜੀ ਤਨ ਹੈ, ਤਨ ਹੈ ਤਨ ਤਨ ਹੈ ਗੁਰੂ ਅੰਗਦ ਸਾਹਿਬ ਜੀ ਤਨ ਹੈ, ਤਨ ਹੈ ਤਨ ਹੈ ਤਨ ਹੈ ਗੁਰੂ ਅੰਗਦ ਸਾਹਿਬ ਜੀ ਤਨ ਹੈ, ਤਨ ਹੈ ਗੁਰੂ ਅੰਗਦ ਸਾਹਿਬ ਜੀ ਤਨ ਹੈ, ਤਨ ਹੈ ਤਨ ਤਨ ਹੈ ਗੁਰੂ ਅੰਗਦ ਸਾਹਿਬ ਜੀ ਤਨ ਹੈ, ਤਨ ਹੈ ਤਨ ਹੈ ਗੁਰੂ ਰਾਮਦਾਸ ਜੀ ਤਨ ਹੈ, ਤਨ ਹੈ ਤਨ ਹੈ ਗੁਰੂ ਅਰਜਨ ਸਾਹਿਬ ਜੀ ਤਨ ਹੈ, ਤਨ ਹੈ ਤਨ ਹੈ ਗੁਰੂ ਹਰਗੋਬਿੰਦ ਸਾਹਿਬ ਤਨ ਹੈ, ਤਨ ਹੈ ਤਨ ਗੁਰੂ ਹਰਗੋਬਿੰਦ ਸਾਹਿਬ ਤਨ ਹੈ, ਤਨ ਹੈ ਤਨ ਹੈ ਗੁਰੂ ਜੀ ਯਾਰ ਰਾਮ ਤਨ ਹੈ, ਤਨ ਹੈ ਤਨ ਹੈ ਤਨ ਹੈ ਗੁਰੂ ਸ੍ਰੀ ਹਰਿ ਰਾਇ ਸਾਹਿਬ ਤਨ ਹੈ, ਤਨ ਹੈ ਤਨ ਹੈ ਤਨ ਹੈ ਗੁਰੂ ਸ੍ਰੀ ਹਰਿ ਕ੍ਰਿਸ਼ਨ ਜੀ ਤਨ ਹੈ, ਤਨ ਹੈ ਤਨ ਹੈ ਗੁਰੂ ਸ੍ਰੀ ਹਰਿ ਕ੍ਰਿਸ਼ਨ ਜੀ ਤਨ ਹੈ, ਤਨ ਹੈ ਤਨ ਹੈ ਤਨ ਹੈ ਗੁਰੂ ਸ੍ਰੀ ਹਰਿ ਕ੍ਰਿਸ਼ਨ ਜੀ ਤਨ ਹੈ, ਤਨ ਹੈ ਤਨ ਹੈ ਤਨ ਹੈ ਗੁਰੂ ਤੇਗ ਬਹਾਦਰ ਤਨ ਹੈ, ਤਨ ਹੈ ਤਨ ਹੈ ਤਨ ਹੈ ਗੁਰੂ ਗੋਬਿੰਦ ਸਿੰਘ ਜੀ ਤਨ ਹੈ, ਤਨ ਹੈ ਤਨ ਹੈ ਗੁਰੂ
तन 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 है प्रसाद आनंद पिया मेरी माए सतगुरु मैं पाई सतगुरु ता पाया सहज सेती मन वदियां वादाइयां पूरा रतन गुरु वर परियां सबद का मन आईयां तब तो तका हो जेरा मन जिनी बसाया कहना तू अनंत होवा सतगुरु मैं पाईयां नामे आधार मेरा जन दुखा सब कर शांत सुखमन आए बटे आज इच्छा सब बुलाईया गुरु बाण बिना गुरु जिस दी आए बटे आया क्या नानक तुम बहुत संता सब सुतर हो भी यारो सच्चा नामे आया धारो वाजे शब्द कार सबागे शब्द वाजे कला गर्भ पाया तुम जिन को से नाम हर के लागे सुना
सतगुर आप पूरे हमने गुरु पाणी पिता माता नरक मान तुम सुरत कोई दाया खेता तंग जगता आईया बुरियाईया वाजे नरम हजूर कमी आपोया सुनी सुनलक दूर नाम पिया आया देव संकट कार नानक तम पूतले जत शुक्ति नाल बोलो कल दे नगर कीर्तन विच दास संगतां नूं बेनती कर देवे भी सारिआं ने हुम हुमा के दर्शन देने ते परसों इसे ही ग्राउंड दे विच गुरु की संगत महान कीर्तन दरबार होवेगा जिहदे विच बेअंत महापुरश दर्शन देण दी कृपालता कर रहे मैनूं अज कल डॉक्टर कहिंदे बाबा जी थोड़ा जा बोलना घट करो घट बड़ी कोशिश की भी कहता है कि कीर्तन रोज का कर दे और हनुमान की पूछ वगू प्रोरंभ बदते जाए कोशिश तो बड़ी करी दी अज भी सवेर तो लेकर चौथी पंजवी थान से आया है मैं कई कहता भाई डॉक्टर कहते घट बोलो कहते हौली बोलो थोड़ा जहाँ सुभा बनिया बी बोलन का हौली हौली जाऊंगा इंज तो जाता नहीं खैर गुरु करे कृपा मैं सारिया संगत बेनती करदा ममा के आओ अगले साल जुड़ते जागते रहे गुरु नानक की कृपा रही इस झंडा ग्राउंड च घट्टो घट 100 गरीबां दी धीआं भैणां दीआं छातियां कीतियां जाणगीआं अज भी मैं कह रहा सी इन्हां सज्जणां नूं लिस्टां बनाओ जिहड़े बहुते गरीब जिन्हां दा कोई सहारा नहीं अज जिवें कीर्तन की समाप्ति होवे तो दूजे दिन इत्थे 100 बरात इकट्ठी आ जाए लंगर ला दित्ते जाणे इक पासे ते हर धी भैण दे दी शादी दे समें असीं कोशिश करांगे ਉਹਨੂੰ ਘੱਟੋ ਘੱਟ 10,000 ਰੁਪਈਏ ਦਾ ਸਮਾਨ ਦਿੱਤਾ ਜਾਵੇ ਮਾਲ ਮਾਲਕਾਂ ਦਾ ਮਸ਼ਹੂਰੀ ਕੰਪਨੀ ਦੀ ਆਵਾ ਜਾਵੇ ਹਰ ਕੇ ਲੇਖੇ ਸਾਧੂ ਖੜਾ ਤਮਾਸ਼ਾ ਦੇਖੇ ਇਹ ਮੰਗਣਾ ਮੁੰਗਣਾ ਨਹੀਂ ਆਵਾ ਡੋਕੜ ਵੀ ਆ ਗੱਡੀਆਂ ਦਾ ਤੇਲ ਦੇ ਦਿਓ ਇਹਨਾਂ ਨੂੰ ਦੇ ਦਿਓ ਜਿੰਨੇ ਮਰਜ਼ੀ ਲਾ ਦੇਣਗੇ ਇਹ ਲਾਉਣ ਦੀ ਡਿਊਟੀ ਇਹਨਾਂ ਦੀ ਆ ਆ ਸੱਟਾਂ ਦੇ ਪੈਸੇ ਦੇ ਦਿਓ ਇਹ ਗੱਡੀਆਂ ਦਾ ਤੇਲ ਦੇ ਦਿਓ ਆ ਪੈਟਰੋਲ ਦੇ ਦਿਓ ਸਾਡੇ ਬਾਬਾ ਜੀ ਤਾਂ ਕਹਿੰਦੇ ਹੁੰਦੇ ਤੇ ਇਹਨਾਂ ਦੀ ਤਾਂ ਧਰੂ ਡਿਊਟੀ ਲੱਗੀ ਆ ਸੰਗਤਾਂ ਤੋਂ ਸੇਵਾ ਕਰੋੜੀ ਕਾਰ ਸੇਵਾ ਵਾਲੇ ਦੀ ਡਿਊਟੀ ਲੱਗੀ ਆ ਡਿਊਟੀਆਂ ਨੇ ਦਰਗਾਹੀ ਟੁੱਟੀਆਂ ਸਾਨੂੰ ਤਾਂ ਸੰਤ ਕਹਿੰਦਾ ਤੀ ਮੰਗਣ ਗਿਆ ਸਾਧੂ ਮਾਰੀ ਕਿਹਨੂੰ ਗਿਆ ਪਰ ਜਿੰਨੇ ਕੁ ਤੁਸੀਂ ਦਿੰਦੇ ਹੋ ਸਾਡਾ ਇੰਨੇ ਦਾ ਸਰਦਾ ਵੀ ਨਹੀਂ ਲੋੜ ਵੀ ਨਹੀਂ ਥੋੜ ਵੀ ਨਹੀਂ ਹੋੜ ਵੀ ਨਹੀਂ ਜੇ ਕੋਈ ਛੜਦਾ ਰੱਖ ਕੇ ਦੇ ਦੇ ਫਿਰ ਮੋੜ ਵੀ ਨਹੀਂ ਪਰ ਜਿਹੜੇ ਟਰੱਕਾਂ ਵਾਲੇ ਮਾਲ ਨੇ ਟਰੱਕਾਂ ਵਾਲੇ ਨੇ ਜੀਪਾਂ ਵਾਲੇ ਦਾ ਮਾਲ ਨਹੀਂ ਲਾ ਦਿੰਦੇ ਉਹ ਤਾਂ ਹੁਣ ਕਹਿੰਦੇ ਫੁੱਲ ਆਉਂਦੀਆਂ ਨੇ ਗੱਡੀਆਂ ਪੱਲੇ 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 ਕਹਿੰਦੇ ਪੁੱਤ ਖਿੱਚੀ ਆ ਬਸ ਆਹ ਗੁਰੂ ਦੀ ਕਿਰਪਾ ਨਾਲ ਸੱਜਣੋ ਜਿਹਦਾ ਗੁਰੂ ਨਾਨਕ ਰਾਖਾ ਹੋਵੇ ਉਹਨੂੰ ਘਾਟਾ ਪੈ ਸਕਦਾ ਕਹਿੰਦੇ ਉਹ ਸਿੱਖ ਨੂੰ ਘਾਟਾ ਪੈ ਜਾ ਇਹਨਾਂ ਨੂੰ ਦਿਓ ਇਹਨਾਂ ਨੂੰ ਪਰਸੋਂ ਆਉਣਾ ਜਰਾ ਇਕੱਠੇ ਕਰਾਵਾਂਗੇ ਇਹਨਾਂ ਕੋਲੋਂ ਬਥੇਰੇ ਇਹਨਾਂ ਨੇ ਜੋੜੇ ਨੇ ਹੇਰਾ ਫੇਰੀ ਕਰਕੇ ਇਹਨਾਂ ਨੂੰ ਦਿਓ ਜਿੰਨੇ ਮਰਜ਼ੀ ਦਿਓ ਸੱਜਣੋ ਆ ਜਾ ਕੇ ਵੇਖਦੇ ਨਾ ਗੁਰਦੁਆਰਾ ਨਿੰਮ ਸਾਹਿਬ ਟਕੜ ਤੇ ਫੜ ਕੇ ਗੁਰਦੁਆਰਾ ਦੂਖ ਨਿਵਾਰ ਸਾਹਿਬ ਬੱਲੇ ਬੱਲੇ ਕਿੰਨਾ ਸੋਹਣਾ ਬਣ ਗਿਆ ਕਿੰਨਾ ਸੋਨਾ ਲਾਤਾ ਬਾਬਿਆਂ ਨੇ ਉਹ ਆਪਾਂ ਗੁਰਦੁਆਰੇ ਨੂੰ ਵੇਖ ਕੇ ਕਹਿੰਦੇ ਕਿੰਨਾ ਸੋਹਣਾ ਬਣ ਗਿਆ ਉਹ ਸੋਹਣੇ ਤੇ ਉਹ ਨੇ ਓਏ ਉਹ ਜਿਨ੍ਹਾਂ ਦੇ ਪੈਸੇ ਉੱਥੇ ਲੱਗੇ ਕਹਿ ਦੂਗਾ ਜਿਨ੍ਹਾਂ ਦੀ ਮਾਇਆ ਉੱਥੇ ਲੱਗੀ ਮਾਫ਼ ਕਰਨਾ ਗੁਰਦੁਆਰਾ ਤਾਂ ਸੋਹਣਾ ਬਣ ਹੀ ਗਿਆ ਇਸ ਕਰਕੇ ਆਪਾਂ ਘਰਾਂ ਨੂੰ ਤੁਰ ਪੈਂਦੇ ਜਦੋਂ ਅਰਦਾਸ ਹੋਣ ਦਾ ਟਾਈਮ ਹੁੰਦਾ ਜਦੋਂ ਅਰਦਾਸ ਹੁੰਦੀ ਸਿੱਖ ਦੀ ਹਾਜ਼ਰੀ ਗੁਰੂ ਨਾਨਕ ਦੇ ਰਜਿਸਟਰਾਂ 'ਚ ਦਰਜ ਹੁੰਦੀ ਚੌਂਪਣ ਲੱਗ ਗਿਆ ਫਿਰ ਸਿੱਖ ਹਿਲਦਾ ਕਾਹਨੂੰ ਕਰ ਗੁਰੂ ਕਰੇ ਕਿਰਪਾ ਤੁਸੀਂ ਰਹੋ ਵੱਸਦੇ ਤੁਸੀਂ ਰਹੋ ਹੱਸਦੇ ਸਿੱਖੀ ਦੇ ਰਾਹ ਤੇ ਚੱਲਦੇ ਰਹੋ ਸਰਬੱਤ ਦਾ ਭਲਾ ਕਰਦੇ ਰਹੋ ਸੱਜਣੋ ਧਰਮ ਦੂਜੇ ਵੀ ਚੰਗੇ ਨੇ ਕਹਿ ਦਿਓ ਮੈਂ ਧਰਮ ਦੂਜੇ ਵੀ ਚੰਗੇ ਨੇ ਬਾਬਾ ਟੋਡਰ ਮੱਲ ਵਰਗਿਆਂ ਦਾ ਜੀਵਨ ਪੜੋ ਭਾਈ ਮੱਤੀ ਦਾ ਸੱਤੀ ਦਾਸ ਵਰਗੇ ਪੜੋ ਕਿੱਥੇ ਪੈਦਾ ਹੋਏ ਗੰਨੀ ਖਾਂ ਨਬੀ ਖਾਂ ਵਰਗੇ ਸੱਜਣੋ ਜਿਹੜਾ ਪੜ੍ਹ ਕੇ ਤਾਂ ਦੇਖੋ ਸ਼ੇਰ ਮੁਹੰਮਦ ਖਾਂ ਦੇ ਗੁਲ ਖਾਂ ਮਲੇਰ ਕੋਟਰੇ ਦੇ ਦੋ ਭਰਾ ਜਦੋਂ ਸਾਹਿਬਜ਼ਾਦੇ ਸਰਹੰਦ ਦੀ ਖੂਨੀ ਦੁਬਾਰ ਚੜੇ ਜਾ ਰਹੇ ਸੀ ਹਾ ਦਾ ਨਾਰਾ ਮਾਰਨ ਵਾਲੇ ਮੁਸਲਮਾਨ ਭਰਾ ਬੜੇ ਬੜੇ ਜੀਵਨ ਵਾਲੇ ਸਿੱਖ ਸਨ
पर जो हरिमंदर साहब की नीति पहली एक रखी साईं मियां मीर जात है मुसलमान सज्जनो किते समा बनिया ते दर्शन करांगे ओइयां भुल्लां दी माफी इहने शब्द प्रवान ते कल नूं पता लग जाणा वी नगर कीर्तन च किन्ना क कट हुंदा अज मैं पुछ बैठा कट कू घटा कहिंदे जी ठंड बड़ी पैंदी आ भई सर्दी बड़ी राती कहिंदे बारिश पै गई फेर बाणी पढ़ता जांदा ਇਹਦਾ ਬੰਦ ਬੰਦ ਕੱਟਿਆ ਗਿਆ ਫੇਰ ਪੜੇ ਬਾਣੀ ਪੜਦੇ ਤਾਂ ਤੁਰਿਆ ਜਾਂਦਾ ਖੈਰ ਹੁਣ ਇਹਨੇ ਸ਼ਬਦ ਪ੍ਰਵਾਨ ਹੁਣ ਅਰਦਾਸ ਉਹਨਾਂ ਭੁੱਲਾਂ ਦੀ ਮਾਫੀ ਆ ਮੈਂ ਇਹਨਾਂ ਨੂੰ ਕਿਹਾ ਇੱਕ ਦਿਨ ਮੈਨੂੰ ਆਪਣਾ ਖੁੰਡਾ ਦੇ ਦਿਓ ਚਾਰ ਦਿਨ ਦੇ ਦਿਓ ਮੰਨਦੇ ਹੀ ਨਹੀਂ ਬਾਬਾ ਜੀ ਬਸ ਸਾਧੂ ਨੂੰ ਸਾਧੂ ਵੇਖ ਕੇ ਤੇ ਚਾਹ ਨਾ ਚੜੇ ਕਹਦੇ ਵਾ ਸਾਧੂ ਨੂੰ ਸਾਧੂ ਵੇਖ ਕੇ ਤੇ ਖੁਸ਼ ਨਾ ਹੋਵੇ ਸਾਧੂ ਨੂੰ ਸਾਧੂ ਵੇਖ ਕੇ ਤੇ ਚਾਹ ਨਾ ਚੜੇ ਹੈ ਫਿਰ ਸਾਧੂ ਕਾਹਦਾ ਹੋਇਆ ਜੇ ਇੱਥੇ ਚਾਰ ਸ਼ਰਾਬੀ ਇਕੱਠੇ ਕਰਨੇ ਬੜੇ ਸੌਖੇ ਹੋ ਜਾਂਦੇ ਇੱਕ ਕਹਿੰਦਾ ਜੀ ਭੇਵੇ ਵਾਲੇ ਆਉਣੇ ਤਾਂ ਮੈਂ ਨਹੀਂ ਆਉਣਾ ਮੈਂ ਕਿਹਾ ਮੈਨੂੰ ਲੈ ਚਲੋ ਜਿੱਥੇ ਮਰਜ਼ੀ ਭਾਵੇਂ ਕਰੋੜਾਂ 'ਚ ਲੈ ਚਲੋ ਲੈ ਚਲੋ ਮੈਨੂੰ ਮੈਂ ਜਾਣ ਨੂੰ ਤਿਆਰ ਹਾਂ ਸੱਜਣੋ ਸੰਤ ਨੂੰ ਸੰਤ ਵੇਖ ਕੇ ਖੁਸ਼ੀ ਨਾ ਹੋਵੇ ਸੰਤ ਨੂੰ ਸੰਤ ਵੇਖ ਕੇ ਚਾਹ ਨਾ ਚੜੇ ਖੈਰ ਸੱਚ ਕਰਕੇ ਜਾਣਿਓ ਇੱਕ ਵਾਰੀ ਕਹਿ ਦਿਓ ਵਾਹਿਗੁਰੂ ਇੱਕ ਵਾਰੀ ਫਿਰ ਕਹਿ ਦਿਓ ਵਾਹਿਗੁਰੂ ਇੱਕ ਵਾਰੀ ਫਿਰ ਕਹਿ ਦਿਓ ਵਾਹਿਗੁਰੂ ਆੜੀਆਂ ਮਾਇਆ ਦੀਆਂ ਗੱਲਾਂ ਲੋਕੀ ਕਰਦੇ ਨਾ ਆ ਮਣੀ ਸਿੰਘ ਨੂੰ ਪੁੱਛ ਲਓ ਕਿਸੇ ਸਮੇਂ ਪੁਰਾਣੇ ਸਿੰਘਾਂ ਚੋਂ ਇਹ ਤਾਂ ਗੁਰੂ ਨਾਨਕ ਧੱਕੇ ਨਾਲ ਹੀ ਛੱਡੀ ਜਾਂਦਾ ਧੱਕੇ ਨਾਲ ਧੱਕੇ ਨਾਲ ਲਾ ਪੁੱਤ ਚੁੱਕ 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 ਕਈ ਵਾਰੀ ਕਹੀਦਾ ਸੱਚੇ ਪਾਤਸ਼ਾਹ ਕਿਰਪਾ ਕਰੋ ਬਸ ਹੁਣ ਤਾਂ ਚਰਨਾਂ ਦਾ ਪਿਆਰ ਉਹ ਕਹਿੰਦਾ ਬੱਲੇ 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 ਕਰ ਚੱਕ ਹੋਏ ਚੱਕ ਹੋਏ ਚੱਕ ਚੱਕ ਕਦੀ ਗੁਰੂ ਦੇ ਰਾਹ ਤੇ ਚੱਲ ਕੇ ਵੇਖੋ ਸੱਜਣੋ ਉਹ ਦਾਤਾ ਤੂੰ ਨਾ ਕਰੇ ਤੇ ਕਰੇ ਕਿਹੜਾ ਮੇਰੀਆਂ ਸਭ ਜ਼ਰੂਰਤਾਂ ਪੂਰੀਆਂ ਨੂੰ ਲੋਕੀ ਤੱਕਦੇ ਨੇ ਐਬ ਗੁਨਾਹ ਮੇਰੇ ਮੈਂ ਤੇ ਤੱਕਦਾ ਰਹਿਮਤਾਂ ਤੇਰੀਆਂ ਨੂੰ ਸੱਜਣੋ ਇਹਨੇ ਸ਼ਬਦ ਪ੍ਰਵਾਨ ਉਹਨਾਂ ਭੁੱਲਾਂ ਦੀ ਮਾਫੀ